ਇੱਕ ਬਹੁਤ ਹੀ ਇਮਾਨਦਾਰ ਅਤੇ ਸੱਚੀ ਸੁੱਚੀ ਸ਼ਖਸੀਅਤ ਦੇ ਮਾਲਕ ਸਨ ਸਰਦਾਰ ਗੁਰਮੁਖ ਸਿੰਘ ਜੀ। ਸਰਦਾਰ ਗੁਰਮੁਖ ਸਿੰਘ ਜੀ ਨੇ ਆਪਣਾ ਸਮੁੱਚਾ ਜੀਵਨ ਸੱਚਾਈ 'ਤੇ ਚਲਾਇਆ। ਆਪ ਜੀ ਬਹੁਤ ਹੀ ਚੰਗੇ ਸੰਸਕਾਰਾਂ ਅਤੇ ਸਹਿਨਸ਼ੀਲਤਾ ਵਰਤੀ ਵਾਲੇ ਇਨਸਾਨ ਸਨ। ਗੁਰੂ ਘਰ ਪ੍ਰਤੀ ਸੱਚੀ ਸ਼ਰਧਾਵਾਨ ਸਨ ਅਤੇ ਹਰ ਇੱਕ ਗਰੀਬ ਦੀਨ ਦੁਖੀ ਦੀ ਮਦਦ ਕਰਨਾ ਆਪ ਜੀ ਦਾ ਸੁਭਾਅ ਸੀ। ਆਪ ਜੀ ਦੇ ਕਿਰਤ ਅਤੇ ਚੰਗੇ ਸੰਸਕਾਰਾਂ ਦਾ ਲਾਇਆ ਬੂਟਾ ਮੌਜੂਦਾ ਸਮੇਂ ਵਿੱਚ ਵੀ ਆਪ ਜੀ ਦੇ ਪਰਿਵਾਰ ਵਿੱਚ ਪ੍ਰਫੁੱਲਿਤ ਹੋ ਰਿਹਾ ਹੈ। ਸਰਦਾਰ ਗੁਰਮੁਖ ਸਿੰਘ ਜੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਪੰਜਾਂ ਤੱਤਾਂ ਵਿੱਚ ਲੀਨ ਹੋ ਗਏ। ਅਸੀਂ 6 ਸਾਲ 11 ਮਹੀਨੇ 18 ਦਿਨ ਦੀ ਉਮਰ ਦਿੰਦੇ ਅੱਜ ਤੋਂ ਪਾ ਕੇ 6 ਸਾਲ 11 ਮਹੀਨੇ 19 ਦਿਨ ਗੁਰਗੱਦੀ 'ਤੇ ਰਹੇ। ਸਾਧੂ ਚਰਨ ਕੀਤੀ ਬਾਬਾ ਸੁੰਦਰ ਜੀ ਰਾਮਦਾਸ ਸੋਧੀ ਤਿਰਤ ਦੀਆ ਗੁਰ ਸ਼ਬਦ ਸੱਚ ਮਿਸਾਲ ਜੀ ਸਤਿਗੁਰੂ ਭਾਣੇ ਆਪਣੇ ਵਹਿ ਪਰਿਵਾਰ ਸਦਾਇਆ। ਗੁਰੂ ਮਹਾਰਾਜ ਨੇ ਆਪਣੀ ਮਰਜ਼ੀ ਨਾਲ ਸਾਰਾ ਪਰਿਵਾਰ ਸਾਰੀ ਸੰਗਤ ਇਕੱਠੀ ਕੀਤੀ ਅਤੇ ਹੁਕਮ ਕੀਤਾ ਮਤ ਮੈਂ ਪਿੱਛੇ ਕੋਲ ਸੀ ਸੋ ਮੈਂ ਰੋ ਨਾ ਪਾਇਆ ਵੇਖੋ ਮੇਰੇ ਮਗਰੋਂ ਰੋਣਾ ਧੋਣਾ ਨਹੀਂ ਦੱਸਣਾ। ਸੰਗਤਾਂ ਕਹਿਣ ਲੱਗੀਆਂ ਮਹਾਰਾਜ ਮਾਪੇ ਜਿੰਨੇ ਮਰਜ਼ੀ ਬੁੱਢੇ ਹੋ ਕੇ ਜਾਣ ਵਿਛੋੜੇ ਦਾ ਦੁੱਖ ਤਾਂ ਆਉਂਦਾ ਹੀ ਹੈ। ਇਹਨਾਂ ਦੇ ਪਰਿਵਾਰ ਵੱਲੋਂ ਇਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਗਏ ਪਾਠ ਦੇ ਭੋਗ ਪਿੰਡ ਮੈਸਮਪੁਰ
ਤਹਿਸੀਲ ਨਕੋਦਰ ਜ਼ਿਲ੍ਹਾ ਜਲੰਧਰ ਵਿਖੇ ਪਾਏ ਗਏ। ਦਰਸ਼ਨ ਇਸ਼ਨਾਨੇ ਚੌਕੀਆਂ ਝੰਡੇ ਹੋਗੇ ਜੁਗਲ ਜੁਗ ਤਲ ਧਰਮ ਕਾ ਜੈਕਾਰ ਹੋਏ ਬੁਲ ਦੇਵਾ ਨਿਉਂਕਿਆਂ ਦੀ ਕੋਟ ਸਤਿਗੁਰੂ ਧਨ ਧਨ ਦਰ ਘਰ ਦੇ ਪ੍ਰੀਤਮਾਨ ਸਤਿਕਾਰ ਜੰਗ ਭਾਈ ਸਰ ਭਾਈ ਗੁਰਮੁਖ ਸਿੰਘ ਜੀ ਗੁਰਜਰਾ ਤੋਂ ਲੈ ਕੇ ਅਕਾਲ ਚਲਾਣਾ ਕਰਕੇ ਸਤਿਗੁਰੂ ਜੀ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਦੀ ਯਾਦ ਦੇ ਅੰਦਰ ਸਤਿਗੁਰੂ ਜੀ ਰਾਗੀ ਸਿੰਘਾਂ ਨੇ ਆਪ ਜੀ ਦੇ ਗੁਰਬਾਣੀ ਦੇ ਸ਼ਬਦਾਂ ਦਾ ਕੀਰਤਨ ਕਰਕੇ ਸੰਗਤਾਂ ਨੂੰ ਹਰ ਜਸ ਸਰਵਣ ਕਰਵਾਇਆ। ਛਕੇ ਸਾਹਿਬ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਨਾਮ ਜਪੇ ਸਤਿਗੁਰੂ ਜੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਤੋਂ ਜੀਵਨ ਯਾਤਰਾ ਕਰਦੀਆਂ ਹੋਈਆਂ ਬੇਅੰਤ ਗਲਤੀਆਂ ਦੀ ਮਾਫੀ ਬਖਸ਼ਿਸ਼ ਕਰਨੀ ਪਿੱਛੇ ਪਰਿਵਾਰ ਨੂੰ ਭਾਣਾ ਮੰਨ ਸਰਦਾਰ ਗੁਰਮੁਖ ਸਿੰਘ ਜੀ ਆਪਣੇ ਪਿੱਛੇ ਆਪਣੇ ਪਰਿਵਾਰ ਵਿੱਚ ਸਰਦਾਰਨੀ ਜਸਵਿੰਦਰ ਕੌਰ ਪਤਨੀ, ਸਰਦਾਰ ਕੁਲਵੀਰ ਸਿੰਘ ਸਾਬਕਾ ਸਰਪੰਚ ਪੁੱਤਰ, ਜਗਮੋਹਨ ਸਿੰਘ ਸਪੁੱਤਰ ਅਤੇ ਸਮੂਹ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ। ਅੰਕਲ ਜੀ ਇਸ ਸਾਲ ਦੇ ਸ਼ੁਰੂ ਦੇ ਵਿੱਚ ਕੁਛ ਬਿਮਾਰੀ ਦੇ ਜ਼ਿਆਦਾ ਪੀੜਤ ਹੋ ਗਏ। ਉਹਨਾਂ ਦੇ ਸਪੁੱਤਰ ਸਰਦਾਰ ਕੁਲਵੀਰ ਸਿੰਘ ਨੇ ਸਿਰ ਤੋਰ ਜਦੋਂ ਕੰਮ ਤੋਂ ਉਪਰੰਤ ਕਦੇ ਜਲੰਧਰ ਕਦੇ ਲੁਧਿਆਣੇ ਕਦੇ ਚੰਡੀਗੜ੍ਹ ਜਿੱਥੇ ਵੀ ਕਿਸੇ ਵੀ ਡਾਕਟਰ ਨੇ ਉਹਨਾਂ ਨੂੰ ਰਿਕਮੈਂਡ ਕੀਤਾ ਉਹ ਉੱਥੇ ਵੀ ਲੈ ਕੇ ਉਹਨਾਂ ਨੂੰ ਦਿਨ ਰਾਤ ਚਿੱਟ ਕਰਕੇ ਲਿਜਾਂਦੇ ਰਹੇ। ਉਹਨਾਂ ਤੋਂ ਬਾਅਦ ਸਰ ਜੀ ਸਰਦਾਰ ਜੀ ਦੇ ਸਮੇਂ ਦੇ ਵਿੱਚ ਉਹਨਾਂ ਦੇ ਦੋ ਭਰਾ ਉਹ ਵੀ ਗੁਰੂ ਨੂੰ ਪਿਆਰੇ ਹੋ ਗਏ। ਛੋਟੀ ਮੋਟੀ ਤਕਲੀਫ ਆਈ ਜੋ ਜਾਨਲੇਵਾ ਸਾਬਤ ਹੋਈ ਮੇਰੇ ਲਈ ਨਿੱਜੀ ਤੌਰ 'ਤੇ ਇਹ ਬਹੁਤ ਘਾਟਾ ਬਹੁਤ ਦੁੱਖ ਦਾ ਸਮਾਂ ਪਰ ਜਿਹੜੀਆਂ ਗੱਲਾਂ ਉਹਨਾਂ ਤੋਂ ਮੈਂ ਸਿੱਖੀਆਂ ਉਹ ਮੇਰੇ ਤੋਂ 12 ਸਾਲ ਵੱਡੇ ਸੀ। ਨੌਕਰੀ ਕੀਤੀ ਆਪਣੀ ਯੂਨੀਅਨ ਵਿੱਚ ਉਹ ਐਕਟਿਵ ਰਹੇ ਇਸੇ ਕਰਕੇ ਹਰ ਦੂਏ ਦੂਏ ਸਾਲ ਉਹਨਾਂ ਦੀ ਟ੍ਰਾਂਸਫਰ ਹੋ ਜਾਂਦੀ ਸੀ ਕਈ ਦੂਰ ਦੂਰ ਤੱਕ ਵੀ ਗਏ। ਪਰ ਉਹਨਾਂ ਨੇ ਜਿਸ ਕਿਸਮ ਦੀ ਨੌਕਰੀ ਕੀਤੀ ਬੇਦਾਗ ਕੀਤੀ। ਡਿਸਕਸ਼ਨ ਚੱਲਦੀ ਸੀ ਵੀ ਇੱਕ ਇਹ ਜਿਹੜਾ ਅਦਾਰਾ ਬਹੁਤ ਵੱਡਾ ਅਦਾਰਾ ਕਿਉਂ ਨਾ ਇਹਨੂੰ ਕਿਸੇ ਢੰਗ ਨਾਲ ਆਪਾਂ ਪ੍ਰਫੁੱਲਿਤ ਕਰ ਸਕੀਏ। ਸੋਸਾਇਟੀ ਜਿਹੜੀਆਂ ਸਾਡੀਆਂ ਡਿਫਾਲਟਰ ਹੋ ਰਹੀਆਂ ਸਾਡੇ ਛੋਟੇ ਜ਼ਿਮੀਦਾਰ ਨੂੰ ਕਿੱਦਾਂ ਉੱਥੋਂ ਰੁਜ਼ਗਾਰ ਮਿਲੇ ਕਿੱਦਾਂ ਉਹਨਾਂ ਨੂੰ ਸਾਧਨ ਪ੍ਰੋਵਾਈਡ ਕਰਾ ਪਾਈਏ ਜੋ ਹਾਲਾਤ ਹੈ ਅੱਜ ਦੇ ਸਮੇਂ ਦੀ ਬੜੀਆਂ ਗੱਲ ਡਿਸਕਸ਼ਨ ਹੋਈ। ਉਸ ਤੋਂ ਬਾਅਦ ਮੇਰੇ ਕੋਲ ਡਿਸਟ੍ਰਿਕਟ ਮੈਨੇਜਰ ਪੱਟਾ ਸਾਹਿਬ ਆ ਗਏ ਗੱਲ ਸਰ ਗੁਰਮੁਖ ਸਿੰਘ ਤੇ ਢੁੱਕਦੀ ਆ ਤਾਂ ਮੈਂ ਗੱਲ ਕਰਨੀ ਚਾਹੁੰਦਾ। ਸ਼ਾਮ ਨੂੰ ਉਹ ਮਿਲਣ ਆ ਗਏ ਤੇ ਮੈਂ ਉਹਨਾਂ ਨੂੰ ਬੈਂਕ ਬਾਰੇ ਫਿਰ ਪੁੱਛਣ ਲੱਗ ਪਿਆ ਕਿ ਬੈਂਕ ਦੇ ਹਾਲਾਤ ਕੀ ਆ।
ਉਹ ਕਹਿੰਦੇ ਜਿੰਨਾ ਕੰਮ ਹੋਣਾ ਚਾਹੀਦਾ ਸੀ ਨਹੀਂ ਹੋ ਰਿਹਾ, ਜੋ ਇਹਨਾਂ ਦੀ ਗੱਲ ਚੱਲੀ ਗੱਲ ਉੱਥੇ ਬਹੁਤ ਕੱਲ ਅਫਸੋਸ ਕਰਕੇ ਗਏ ਸੀ ਇੱਕ ਪਰਿਵਾਰ ਦੇ ਨਾਲ ਅਤੇ ਸ਼ਾਮ ਨੂੰ ਮੇਰੇ ਕੋਲ ਆ ਗਏ। ਗੱਲ ਚੱਲ ਪਈ ਫਿਰ ਵੀ ਜੋ ਇਹਨਾਂ ਦੇ ਸਮੇਂ ਬੈਂਕਾਂ ਚੱਲੀਆਂ ਪਰ ਅੱਜ ਹਾਲਾਤ ਮਾੜੇ ਆ, ਹਰ ਤਰੀਕੇ ਦੇ ਨਾਲ ਕਿਸਾਨੀ ਨੂੰ ਉੱਪਰ ਚੁੱਕਣ ਵਾਸਤੇ ਕਰਜ਼ੇ ਦੇਣੇ, ਪੇਮੈਂਟ ਦੇਣੇ, ਹਰ ਚੀਜ਼ ਦੇਣੀ, ਖਾਦਾਂ ਦੇਣੀਆਂ, ਉਹ ਸਿਸਟਮ ਜਿਹੜਾ ਹੁਣ ਉਦਾਂ ਦਾ ਨਜ਼ਰ ਨਹੀਂ ਆ ਰਿਹਾ ਅਤੇ ਥੋੜ੍ਹੀ ਕੁਛ ਚੇਂਜਿਸ ਦੀ ਮੈਂ ਸਮਝਦਾ ਲੋੜ ਆ ਕਿ ਅਸੀਂ ਕੋਆਪਰੇਟਿਵ ਨੂੰ ਸਮਝੀਏ ਜਿੱਦਾਂ ਸਾਹਿਬ ਗੁਰਮੁਖ ਸਿੰਘ ਉਹਨਾਂ ਨੇ ਚਲਾਇਆ। ਜਾਂ ਤਾਂ ਇੱਦਾਂ ਦੇ ਬੰਦੇ ਹੌਲੀ ਹੌਲੀ ਇੱਥੋਂ ਚਲੇ ਗਏ, ਸਾਡੇ ਕੋਲ ਰੁਖਸਤ ਹੋ ਗਏ, ਜਾਂ ਫਿਰ ਕੋਈ ਨਵੀਂ ਸੋਚ ਨਹੀਂ ਸਾਡੇ ਘਾਟ ਆ, ਕਿਉਂਕਿ ਜਦੋਂ ਪੁਰਾਣਾ ਬੰਦਾ ਚਲੇ ਜਾਂਦਾ ਨਵਾਂ ਆ ਜਾਂਦਾ ਉਹਦੀ ਹੀ ਆ ਉਹ ਕਿ ਤੋਂ ਵੀ ਬੜੀ ਜ਼ਰੂਰੀ ਹੁੰਦੀ ਹੈ। ਅੱਜ ਪੰਜਾਬ ਜਿਹੜਾ ਕੋਆਪਰੇਟਿਵ ਦਾ ਡਿਪਾਰਟਮੈਂਟ ਜਿਹੜਾ ਸਾਡਾ ਕੋਆਪਰੇਟਿਵ ਸਿਸਟਮ ਹੈ ਜਿਹੜਾ ਉਹ ਇੰਨਾ ਵਧੀਆ ਨਹੀਂ ਜਿੰਨਾ ਮਹਾਰਾਸ਼ਟਰ, ਗੁਜਰਾਤ ਜਾਂ ਹੋਰ ਦੀਗਰ ਸੂਬਿਆਂ ਦੇ ਵਿੱਚ ਹੈ। ਸੋ ਇਹਨਾਂ ਦੀ ਜਿੰਨੀ ਦੇਰ ਇਹਨਾਂ ਨੇ ਚਲਾਇਆ ਪੰਜਾਬ ਨੰਬਰ 1 ਸੂਬਾ ਰਿਹਾ, ਔਰ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਮੈਂ ਸਮਝਦਾ ਕਿ ਜੋ ਪਰਿਵਾਰ ਨੂੰ ਇੱਕ ਬਹੁਤ ਵੱਡਾ ਤਣਾਅ ਪੈਦਾ ਹੋਇਆ। ਤਾਂ ਕੁਲਵੀਰ ਸਿੰਘ ਹੋਣੀ ਸਾਡੇ ਸਰਪੰਚ ਸਾਹਿਬ ਪੱਖਾ ਭਾਜੀ ਇੱਕ ਚਲਵਾ ਹੋਇਆ ਪੱਖਾ ਲਵਾਉਣ ਉਹ ਐਨ ਕਰ ਦਿਓ ਰਿਜਲਟ ਜੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਏ ਧਿਆਨਾਂ ਦੇ ਮਹਾਂਵਾਕ ਅਨੁਸਾਰ ਗੁਰਬਾਣੀ ਦੇ ਸ਼ਬਦਾਂ ਦਾ ਕੀਰਤਨ ਆਪ ਜੀ ਨੇ ਸਰਵਣ ਕਰਨਾ ਗੁਰੂ ਚਰਨਾਂ ਦੇ ਵਿੱਚ। ਇਹ ਬੇਨਤੀ ਹੈ ਕਿ ਜਿਨ੍ਹਾਂ ਭਾਈ ਸੰਗਤਾਂ ਨੇ ਜਲ ਭਣੀ ਛਕ ਲਿਆ ਹੈ ਉਹ ਗੁਰੂ ਚਰਨਾਂ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਜਾਣਾ
ਲਾਗੋ ਸਭ ਮਨ ਕਾ
ਹਰ ਹਰ ਪਿਆਰਾ ਜੀ
ਕਿਰਪਾਨਾ
Oh,
Oh,
ਦੂਸਰਾ ਸੰਸਾਰਕ ਜੀਵਨ ਰੱਬ ਤੋਂ ਖੁੰਝਿਆ ਹੋਇਆ ਜੀਵਨ ਜੰਮ ਜੰਮ ਮਾਰੇ ਮਰੇ ਫਿਰ ਜੰਮੇ ਸਵੇਰੇ ਸਵੇਰੇ ਚਲੇ ਜਾਵੇ ਬਚਪਨ ਚ ਚਲੇ ਜਾਵੇ ਕੋਈ ਅਸਤ ਸ਼ਾਮ ਨੂੰ ਚਲੇ ਜਾਵੇ ਕੋਈ ਦੁਪਹਿਰ ਨੂੰ ਜਵਾਨੀ ਵਿੱਚ ਚਲੇ ਜਾਵੇ ਕਿਉਂਕਿ ਬਾਲ ਜਵਾਨੀ ਅਰ ਬਿਰਦ ਹੁਣ ਤੀਨ ਅਵਸਥਾ ਜਾਣਦਾ ਇਹ ਤਿੰਨ ਅਵਸਥਾ ਵਿੱਚ ਕਦੀ ਵੀ ਪਰਮਾਤਮਾ ਕਿਸੇ ਨੂੰ ਜਾ ਸਕਦਾ ਕਹਿੰਦੇ ਜਿੱਥੇ ਆਪਾਂ ਜਨਮ ਲਿਆ ਇਹ ਤੇ ਮਰਨ ਕਰਕੇ ਗਿਆ ਮ੍ਰਿਤ ਮੰਡਲ ਹੈ ਇਸ ਮੰਡਲ ਵਿੱਚ ਜਿੱਥੇ ਆਪਾਂ ਜਨਮ ਲਿਆ ਮੌਤ ਜ਼ਰੂਰੀ ਆਉਣੀ ਜੋ ਜਨਮ ਹੈ ਤਿਸ ਸਰ ਪਰ ਮਰਨਾ ਚਾਹੇ ਗੁਰੂ ਹੋਣ ਪੀਰ ਹੋਣ ਵਲੀ ਔਲੀਆ ਹੋਣ ਸੰਸਾਰਕ ਹੋਣ ਬਾਦਸ਼ਾਹ ਹੋਣ ਵਪਾਰੀ ਹੋਣ ਜੋ ਦਿਸੈ ਸੋ ਕਾਲੈ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛੇ ਮਹਾਰਾਜ ਮੌਤ ਕਦੋਂ ਕਦੀ ਚੱਲੀ ਹੈ ਗੁਰੂ ਗ੍ਰੰਥ ਸਾਹਿਬ ਜੀ ਉੱਤਰ ਦਿੰਦੇ
ਪ੍ਰਥਮੇ ਬ੍ਰਹਮਾ ਕਾਲੇ ਘਰ ਆਇਆ। ਸਭ ਤੋਂ ਪਹਿਲਾਂ ਬ੍ਰਹਮਾ ਜੀ ਦਾ ਜਨਮ ਹੋਇਆ ਤੇ ਉਹਨਾਂ ਦੀ ਮੌਤ ਰੋਕੀ ਗਈ। ਦਸਵੇਂ ਪਾਤਸ਼ਾਹ ਜੀ ਪੁੱਛੋ ਮਹਾਰਾਜ ਮੌਤ ਕਦੋਂ ਹੋਣਾ ਤੇ ਉਹ ਵੀ ਉਹ ਗੱਲ ਕਹਿ ਦਿੱਤੀ। ਆਪਣੇ ਜੀਵਨ ਨੂੰ ਵੀ ਖੇਡ ਦੱਸਿਆ, ਮੈਂ ਹੂੰ ਪਰਮ ਪੁਰਖ ਤੋਂ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਵਾਰੀ ਹੈ ਜਿੰਨਾ ਚਿਰ ਜਿਹੜੀ ਹਰ ਕੋਈ ਲੈ ਮੀਠੀ ਦੀ ਪਿਆਦਾ ਬੰਦਾ ਰੱਬ ਨੂੰ ਜਿਸਨੇ ਆਪ ਹੀ ਭੇਜਿਆ ਉਹਨੇ ਤੇ ਬੁਲਾਇਆ ਹੁੰਦਾ, ਉਹਨੂੰ ਕੋਈ ਖੁਸ਼ੀ ਹੁੰਦੀ ਨਹੀਂ, ਉਹਨੂੰ ਕੋਈ ਖੁਸ਼ੀ ਕਮੀ ਨਹੀਂ। ਤੇ ਮੈਂ ਬੜੀ ਖੁਸ਼ੀ ਨਾਲ ਘੱਲਿਆ, ਮੈਂ ਸੱਦਿਆ ਤੇ ਬੜੀ ਬੰਦੇ ਵਾਲੀ ਗੱਲ ਹੋ ਗਈ। ਕਿਉਂਕਿ ਮੌਤ ਤੇ ਲਿਖ ਕੇ ਭੇਜੀ ਹੈ ਪਹਿਲੀ ਲਿਖੇੜਾ ਸਾਹਾ ਨਾਟ ਲੈ ਬਿਹਾ ਪੁਰਬ ਤੁਮਾਰਾ। ਗੁਰੂ ਸਾਹਿਬ ਸਭ ਤੋਂ ਲੰਮੀ ਉਮਰ ਗੁਰੂ ਅਮਰਦਾਸ ਮਹਾਰਾਜ ਸ੍ਰੀ ਤੋਂ ਸਭ ਤੋਂ ਛੋਟੀ ਪੰਜਵੇਂ ਪਾਤਸ਼ਾਹ ਮਹਾਰਾਜ 8 ਸਾਲ 7 ਸਾਲ 11 ਮਹੀਨੇ 12 ਦਿਨ ਪਰ ਭਾਣਾ ਸਾਰਿਆਂ ਨੇ ਇੱਕੋ ਜਿਹਾ ਮੰਨਿਆ। ਗੁਰੂ ਘਰ ਵਿੱਚ ਐਸੇ ਵਕਤ ਵਰਤੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬੀਬੀ ਭਾਨੀ ਜੀ ਤੇ ਭਾਈ ਜੇਠਾ ਨੂੰ ਕਹਿਣ ਲੱਗੇ, ਤੁਸੀਂ ਸਾਡੀ ਸੇਵਾ ਬੜੀ ਕੀਤੀ ਹੈ, ਜੋ ਮੰਗੋ ਦੇ ਦੇਈ। ਤੇ ਬੀਬੀ ਭਾਨੀ ਜੀ ਕਹਿਣ ਲੱਗੇ, ਮਹਾਰਾਜ ਜਮੀਰ ਦੇ ਘਰ ਵਿੱਚ ਆਏ ਹੋ ਤੇ ਗੁਰਗੱਦੀ ਮੇਰੇ ਪਰਿਵਾਰ 'ਚ ਲੈਣੀ ਚਾਹੀਦੀ ਹੈ। ਸਤਿਗੁਰੂ ਅਮਰਦਾਸ ਕਹਿਣ ਲੱਗੇ, ਪੁੱਤਰੀ ਰਾਮਦਾਸ ਦੀ ਉਮਰ ਸਿਰਫ ਅੱਜ ਦੀ ਦਿਹਾੜੀ ਹੈ, ਬਹੁਤ ਵੱਡੀ ਮੰਗ ਮੰਗੀ। ਬੀਬੀ ਭਾਨੀ ਜੀ ਭਾਣਾ ਮੰਨਣ ਵਾਲੇ ਸਨ, ਗੁਰੂ ਚਰਨ ਅਤੇ ਮੱਥਾ ਟੇਕ ਤਾਂ ਮਹਾਰਾਜ ਜਿਵੇਂ ਤੁਹਾਡਾ ਹੁਕਮ। ਮਹਾਰਾਜ ਕਹਿਣ ਲੱਗੇ, ਪੁੱਤਰੀ ਸਾਡੀ ਉਮਰ 6 ਸਾਲ 11 ਮਹੀਨੇ ਤੇ 20 ਦਿਨ ਦੀ ਹੈ। ਅਸੀਂ 6 ਸਾਲ 11 ਮਹੀਨੇ 18 ਦਿਨ ਦੀ ਉਮਰ ਲੈਂਦੇ, ਅੱਜ ਤੋਂ ਪਾ ਕੇ 6 ਸਾਲ 11 ਮਹੀਨੇ 19 ਦਿਨ ਗੁਰਗੱਦੀ ਤੇ ਰਹੇ। ਸਾਧੂ ਚਰਨ ਕੀਤੀ ਬਾਬਾ ਸੁੰਦਰ ਜੀ ਰਾਮਦਾਸ ਸੋਧੀ ਤਿਰਤ ਦੀਆ ਗੁਰ ਸ਼ਬਦ ਸੱਚ ਨਿਸਾਲ ਜੀ। ਸਤਿਗੁਰ ਭਾਣੇ ਆਪਣੇ ਵਹਿ ਪਰਿਵਾਰ ਸਦਾਇਆ। ਗੁਰੂ ਮਹਾਰਾਜ ਨੇ ਆਪਣੀ ਮਰਜ਼ੀ ਨਾਲ ਸਾਰਾ ਪਰਿਵਾਰ ਸਾਰੀ ਸੰਗਤ ਇਕੱਠੀ ਕੀਤੀ ਤੇ ਉਹ ਕੀਤਾ, ਮਤ ਮੈਂ ਪਿੱਛੇ ਘੋਲ ਸੀ ਸੋ ਮੈਂ ਰੋਣਾ ਪਾਇਆ, ਵੇਖੋ ਮੇਰੇ ਮਗਰੋਂ ਰੋਣਾ ਧੋਣਾ ਨਹੀਂ ਪੁੱਛਣਾ ਨਹੀਂ।
ਸੰਗਤਾਂ ਕਹਿਣ ਲੱਗੀਆਂ ਮਹਾਰਾਜ ਮਾਪੇ ਜਿੰਨੇ ਮਰਜ਼ੀ ਬੁੱਢੇ ਹੋ ਕੇ ਜਾਣ ਵਿਛੋੜੇ ਦਾ ਦੁੱਖ ਤੇ ਆਉਂਦਾ ਹੀ ਹੈ। ਜਿਹੜੇ ਮਾਂ ਪਿਓ ਨੇ ਜਨਮ ਦਿੱਤਾ, ਪਾਲਿਆ, ਪੜ੍ਹਾਇਆ, ਵਿਆਹਿਆ, ਕਾਰੋਬਾਰ ਚਲਾਇਆ, ਦੁੱਖ ਵਿੱਚ ਆਪਾਂ ਪ੍ਰਮਾਨ ਧਰਮ ਤੱਕ ਗਏ, ਜਦੋਂ ਉਹ ਜਾਂਦੇ ਨੇ ਵੀ ਚੇਤਾ ਤੇ ਆਉਂਦਾ ਹੀ ਨਹੀਂ ਘੁੰਮ ਜਾਂਦੀ, ਦੁੱਖ ਤੇ ਆਉਂਦਾ ਹੈ ਨਾ ਵਿਛੋੜੇ ਦਾ। ਮਹਾਰਾਜ ਕਹਿਣ ਲੱਗੇ ਪੀਰ ਨੇ ਨਾ ਪਾਇਓ ਕੀਰਤਨ ਕਰਿਓ, ਤੁਹਾਡੀ ਪੀਰ ਨੇ ਮਿਟ ਜਾਣੀ। ਅੰਤ ਸਤਿਗੁਰ ਬੋਲਿਆ, ਮੈਂ ਪੁੱਛਿਆ ਕੀਰਤਨ ਕਰਿਓ ਨਿਰਮਾਣ ਜੀ, ਮੁਕਤੀ ਦਾਤਾ ਹੈ ਕੀਰਤਨ ਇਹ ਕਰਨਾ। ਕੇਸੋ ਗੋਪਾਲ ਪੰਡਿਤ ਸੱਜਿਓ ਹਰ ਰੰਗ ਗੁਰ ਭਾਵੇ, ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਭਾਵੇ। ਜਿਹੜਾ ਜਿਹੜਾ ਕਾਰਜ ਕਰਨਾ ਬਸ ਸਿਮਰਨ ਕਰਦੇ ਆ ਕਰਨਾ, ਸਿਮਰਨ ਦੇ ਸੋਰ ਦੇ ਵਿੱਚ ਸਭ ਕੁਛ ਪਾਉਣਾ। ਦੁਨਿਆਵੀ ਕਰਮ ਕਾਂਡਾਂ ਵਿੱਚ ਨਹੀਂ ਪੈਣਾ। ਪੁਰਾਣੇ ਜ਼ਮਾਨੇ ਵਿੱਚ ਕੋਈ ਇੱਕ ਕਰਮ ਸਮਝੇ ਬਹੁਤ ਮੋਹਰੇ ਹੋ ਕੇ ਕੀਤੇ ਜਾਂਦੇ ਸਨ। ਪਿੰਡ ਭਰਾਉਣੇ ਗਿਆ ਪਿੰਡ ਧਰਤਾ, ਮੇਰੇ ਕੋਲ ਪੁਰਾਣੀ ਧਰਤਾ ਹੈ ਗਿਆ ਦੇ ਸਥਾਨ ਬਨਾਰਸੀ ਅਸਵਸਤਾ ਚਲਦਾ ਸੀ। ਮਹਾਰਾਜ ਕਹਿੰਦੇ ਸਾਡੇ ਵੱਲੋਂ ਇਹ ਕੁਝ ਨਹੀਂ ਕਰਨਾ, ਕਿਹੜੇ ਨਹੀਂ ਕਰਾਉਣਾ। ਪੱਤਲ ਖੁੱਲੇ ਪੱਤਲਾਂ ਤੇ ਪੰਛੀਆਂ ਨੂੰ ਭੋਜਨ ਪਾਉਣ ਮ੍ਰਿਤਕ ਦੇ ਪ੍ਰਭਾਵ ਦੇ ਨਾਲ, ਜਿਹਨੂੰ ਬਾਣੀ ਕਹਿੰਦੀ ਹੈ ਜੀਵ ਪੁੱਤਰ ਦਾ ਮਨ ਹੈ ਉਹ ਮੂਹੇ ਸਰਾਧ ਕਰਾਏ, ਕਿਧਰ ਵੀ ਰੁਕਰੇ ਕਿਉਂ ਕਰ ਪਾਵੇ ਕੌਆ ਉੱਪਰ। ਪੁੱਤਰਾਂ ਦੇ ਭੋਗ ਨਾ ਪਾਉਂਦੇ ਤੇ ਕਿਰਿਆ ਬਹੁਤ ਤਰ੍ਹਾਂ ਦੀ ਹਿੰਦੂ ਮਾਤ ਵਿੱਚ ਕਿਰਿਆ ਹੁੰਦੀ ਸੀ। ਇੱਕ ਤੇਰੇ ਉਹ ਬੱਚਾ 5-7 ਸਾਲ ਦਾ ਹੋ ਜਾਣਾ, ਉਹਨੂੰ ਕਿਹੜੇ ਨਾਲ ਕਿਸੇ ਦੇਵੀ ਦੇਵਤਾ ਦੇ ਸਥਾਨ ਤੇ ਜਾ ਕੇ ਉਸ ਤਰ੍ਹਾਂ ਨਾਲ ਮਨਾਉਣ ਉਹਨੂੰ ਭਰਮਣ ਕੇ ਜਾਂਦੀ ਸੀ। ਇੱਕ ਜਦੋਂ ਘਰ ਦੇ ਕੋਈ ਪਰਿਵਾਰ ਵੱਡਾ ਜੀ ਕਢਾਈ ਕਰ ਜਾਂਦਾ ਸੀ ਤੇ ਜਿਹੜਾ ਮੁੜ ਕੇ ਜ਼ਿੰਮੇਵਾਰ ਬਣ ਜਾਂਦਾ ਸੀ ਉਹ ਵੀ ਤੀਰਥ ਸਥਾਨ ਤੇ ਜਾ ਕੇ ਆਪਣੀ ਹਿੰਦੂ ਮਾਤਾ ਦੀ ਪਾਣ ਬੋਲੀ ਵੀ ਕਰਾ ਦਿੰਦਾ ਸੀ। ਕੋਈ ਲਾਭ ਨਹੀਂ ਇਹ ਮਨ ਮਤ ਦੇ ਕਰਨ ਜਾਂਦੇ ਫੁੱਲ ਲੋਕ ਹਰਿਦੁਆਰ ਲੈ ਕੇ ਜਾਂਦੇ ਹਨ। ਲੈ ਕੇ ਵਿੱਚ ਆਉਣ ਲਿਆ
ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸੁਰਤਾ ਗੁਰੂ ਜੀ ਸਮਾਏ, ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦੇ ਸੁਰਤਾ ਗੁਰੂ ਜੀ ਸਮਾਏ, ਅੱਠਵੇਂ ਪਾਤਸ਼ਾਹ ਜੀ ਦੇ ਫੁੱਲ ਮਾਤਾ ਜੀ ਦਿੱਲੀ ਤੋਂ ਸੁਰਤਾ ਨੂੰ ਲੈ ਕੇ ਆਏ ਸਰ ਜੀ ਜੀ ਸੁਰਤਾ ਗੁਰੂ ਸੁੰਦਰ ਲੱਗ ਗਏ। ਦਸਵੇਂ ਪਾਤਸ਼ਾਹ ਦਾ ਇੱਕ ਸਥਾਨ ਹੈ ਪਟਿਆਲਾ ਸਾਹਿਬ, ਢਾਈ ਸਾਹਿਬ ਦੇ ਕੋਲ ਹੈ ਪਟਿਆਲਾ ਸਾਹਿਬ ਨਹਿਰ ਨੂੰ ਉੱਥੇ ਪਾਤਸ਼ਾਹ ਮਹਾਰਾਜ ਜੀ ਠਹਿਰੇ ਸਨ। ਉੱਥੇ ਵੀ ਇੱਕ ਪਾਤਸ਼ਾਹ ਉੱਥੇ ਵੀ ਘਰ ਬਣਿਆ। ਗੱਲ ਤੇ ਜਲ ਪਰਵਾਹ ਗੱਲ ਦੀ ਹੈ, ਇਹ ਬੇਨਤੀ ਨਾ ਹੋਵੇ ਰੋਜ਼ ਨਾ ਸੰਭਾਲ ਹੋ ਜਾਵੇ। ਮਹਾਰਾਜ ਨੇ ਤਾਂ ਬਾਣੀ ਚ ਫੈਸਲੇ ਦੇ ਦਿੱਤੇ ਆ, ਜੇ ਮਿਰਤਕ ਕੋ ਚੰਦਨ ਚੜ੍ਹਾਈ ਤੋ ਮਿਰਤਕ ਕੀ ਕਵਨ ਵਧਾਈ। ਗੱਲ ਤਾਂ ਸਿਰਫ ਪਰਮਾਤਮਾ ਦੇ ਭੈਰ ਵਿੱਚ ਰਹਿ ਕੇ ਸਰੀਰ ਦੀ ਸੰਭਾਲ ਤੇ ਆਪਾਂ ਇੱਥੇ ਹੀ ਕਰਦੇ ਹੁੰਦੇ ਹਾਂ। ਜਿਸ ਤਰ੍ਹਾਂ ਦੀ ਸਾਡੀ ਪੂੰਜੀ ਵੀ, ਸਾਡੀ ਧਰਤੀ ਵੀ, ਸਾਡੀ ਸਮਾਜ ਦੀ ਵੀ ਪੂੰਜੀ, ਪ੍ਰਾਸ ਨੇ ਕਰਾਉਣਾ ਇਹ ਪ੍ਰਕਾ ਇਹ ਭਗਤ ਦੀ ਹੱਤਿਆ। ਪਾਛਿਆ ਰੀਤ ਚਲੀ ਕੇ ਆਈ ਮਿਰਤਕ ਪਾਛੇ ਐਸ ਕਰਾਈ, ਅਬ ਸਭ ਮਤ ਮੀਨੂ ਤਾਂ ਤਾਂ ਸਾਹ ਗੁਰੂ ਦੀ ਗ੍ਰੰਥ ਸੀ। ਮਹਾਰਾਜ ਜੀ ਨੇ ਕੀ ਕਰਨਾ, ਮਿਰਤਕ ਪਾਛੇ ਐਸ ਸੋ ਕਰੋ, ਗੁਰੂ ਗ੍ਰੰਥ ਦਾ ਪਾਠ ਸੋ ਕਰੋ, ਭੋਗ ਪਾਏ ਰਾਗ ਵਾਲਾ ਫੜ, ਇੰਨਾ ਪਾਪ ਨਾ ਇਨਸਾਨ ਤੇ ਫੜ, ਕਰਾਹ ਪ੍ਰਸ਼ਾਦ ਤੇ ਨਿਮਿਤ ਕਰਾਵੇ ਨਰਕ ਕੋ ਸੋ। ਦਿਨ ਪੂਰਾ ਸਤਿਗੁਰ ਸੇ ਜਨ ਨਾਨਕ ਹਰ ਕਾ ਦਾਸ ਰਾਖ ਪੈ ਮੇਰੀ ਮਾਈ ਸਤਿਗੁਰ ਮੈਂ ਪਾਇਆ, ਸਤਿਗੁਰ
ਪੰਜਾਂ ਪਿਆਰੀਆਂ ਚੌਂ ਸਾਹਿਬ ਜਾਦਿਆਂ ਚਾਲੀਆਂ ਮੁਕਤੀਆਂ ਹੱਟੀਆਂ ਜਪੀਆਂ ਤਪੀਆਂ ਜਿਨ੍ਹਾਂ ਮਹਾਂਪੁਰਸ਼ਾਂ ਨਾਮ ਜਪਿਆ ਮਾਗੀ ਛਕਿਆ ਦੇਖ ਚਲਾਈ ਦੇਖ ਵਾਰੀ ਦੇਖ ਕੇ ਆਮ ਨਿਮ ਕੀਤਾ ਤਿੰਨਾਂ ਪਿਆਰਿਆਂ ਸੁਨਿਆਰਿਆਂ ਦੀ ਕਮਾਈ ਦਾ ਧਿਆਨ ਕਰ ਫੁੱਲ ਜੀਵਾਹਿਗੁਰੂ ਵਾਰੀ ਗੁਰੂ ਜੀ ਜਿੰਨਾ ਸਿੰਘਾਂ ਸਿੰਘਣੀਆਂ ਲਈ ਧਰਮ ਹੀ ਤੁਸੀਂ ਦਿੱਤੀ ਬੰਦ ਬੰਦ ਕਟਵਾਏ ਕੋਪੜੀਆਂ ਲੁਹਾਈਆਂ ਚਰਖੜੀਆਂ ਦੀ ਤੜੀ ਆਰਿਆਂ ਨਾਲ ਚੇਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਤਿੰਨਾਂ ਦੀ ਕਮਾਈ ਦਾ ਧਿਆਨ ਕਰ ਫੁੱਲ ਜੀ ਵਾਹਿਗੁਰੂ ਵਾਹਿਗੁਰੂ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰ ਫੁੱਲ ਜੀ ਵਾਹਿਗੁਰੂ ਵਾਹਿਗੁਰੂ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਸਰਬੱਤ ਖਾਲਸਾ ਜੀ ਤੂੰ ਵਾਹਿਗੁਰੂ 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 ਨਾਮ ਜਪਿਆ ਵੈ ਜਿਤਿਆਵਰ ਕਾ ਸਤਿਕਾਰ ਸਰਬ ਸੁਰਗੁਰੂ ਹੈ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਾਂ ਰਚਿਆ ਆਏ ਤੂੰ ਦੇਵ ਦੇ ਫਤਿਹੀ ਗੁਰਖੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਦੀ ਸਹਾਈ ਖਾਲਸੇ ਜੀ ਕੀ ਬੋਲ ਬਾਲੀ ਬੁੱਲ ਜੀ ਵਾਹਿਗੁਰੂ ਵਾਹਿਗੁਰੂ ਅੰਮ੍ਰਿਤ ਸਾਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੀ ਹੋਗੀ ਜੁਗਲ ਜੁਗ ਧਰਮ ਕਾ ਜੈਕਾਰ ਫੁੱਲ ਜੀ ਵਾਹਿਗੁਰੂ ਵਾਹਿਗੁਰੂ ਜੀ ਸਿੱਖਾਂ ਦਾ ਮਣੀਆਂ ਮਾਤੇ ਉੱਤੇ ਮਤ ਪਤ ਕਾ ਰਾਖਾ ਆਦ ਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਇ ਕਰਤਾਰ ਜੀ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰੂ ਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਵਿਛੋੜਿਆ ਗਿਆ ਹੈ ਹਿੰਨ ਮਾਰਿਆਂ ਦੇ ਮਨ ਸਤਿਗੁਰੂ ਨਿਤਾਣਿਆਂ ਦੇ ਤਨ ਸਤਿਗੁਰੂ ਨਿਉਟਿਆਂ ਦੇ ਕੋਟ ਸਤਿਗੁਰੂ ਧੰਨ ਧੰਨ ਸਾਹਿਬ ਸਤਿਗੁਰੂ ਜੀ ਆਪ ਜੀ ਦੇ ਮਹਾਂ ਰਾਮ ਗਯੋ ਰਾਮਣ ਗਯੋ ਜਾਗੋ ਬਹੁ ਪਰਿਵਾਰ ਕਹੁ ਨਾਨਕ ਫਿਰ ਕਾਸ਼ ਨਹੀਂ ਸੁਪਨੇ ਜਿਉ ਸੰਸਾਰ ਰਾਣਾ ਰਾਵਣ ਕੋ ਰਹਿ ਰਾਂਗਣਾ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ ਨਾ ਬੰਦੇ ਤੀਰ ਤੇ ਮਹਾਂਵਾਗਣ ਸਾਰ ਸਤਿਗੁਰੂ ਜੀ ਦਰ ਘਰ ਦੇ ਪ੍ਰੀਤਮਾਨ ਸਤਿਕਾਰ ਭਾਈ ਸਰ ਭਾਈ ਗੁਰਮੁਖ ਸਿੰਘ ਜੀ ਗੁਰਜਰਾ ਤੋਂ ਲੈ ਕੇ ਅਕਾਲ ਚਲਾਣਾ ਕਰਕੇ ਸਨ ਸਤਿਗੁਰੂ ਜੀ ਆਪ ਜੀ ਦੀ ਦਿੱਤੀ ਹੋਈ ਸੁਆਸਾ ਰੂਪੀ ਤੁਸੀਂ ਨੂੰ ਸਮਾਪਤ ਕਰਦਿਆਂ ਹੋਇਆ ਸਤਿਗੁਰੂ ਜੀ ਉਹਨਾਂ ਦੀ ਆਤਮਾ ਦੀ ਕਲਿਆਣ ਵਾਸਤੇ ਉਹਨਾਂ ਦਾ ਹੇਤੂ ਪਰਿਵਾਰ ਭਾਈ ਸਾਹਿਬ ਭਾਈ ਕੁਲਵੀਰ ਸਿੰਘ ਭਾਈ ਸਾਹਿਬ ਭਾਈ ਜਗਮੋਹਨ ਸਿੰਘ ਬਲਕਿ ਸਾਰੇ ਹੀ ਪਰਿਵਾਰ ਨੇ ਇਕੱਤਰਤਾਈ ਕਰਕੇ ਮਿਲਜੁਲ ਕਰਕੇ ਸਤਿਗੁਰੂ ਜੀ ਆਪਣੇ ਗ੍ਰਹਿ ਵਿਖੇ ਧੁਰਕੀ ਬਾਣੀ ਆਏ ਤੇ ਸਗਲੀ ਚਿੰਤ ਮਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪਰਾ ਆਰੰਭ ਕਰਵਾਏ ਸਨ ਆਪ ਜੀ ਦੀ ਕਿਰਪਾ ਦੁਆਰਾ ਸਤਿਗੁਰੂ ਜੀ ਗੁਰਬਾਣੀ ਦੇ ਭੋਗ ਸੰਪੂਰਨ ਹੋਏ ਅਪਰੰਤ ਖੁੱਲੇ ਪੰਡਾਲਾ ਅੰਦਰ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਏ ਧਿਆਨਾ ਦੇ ਮਹਾਂਵਾਕਣ ਸਾਰ ਸਤਿਗੁਰੂ ਜੀ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਦੀ ਯਾਦ ਦੇ ਅੰਦਰ ਸਤਿਗੁਰੂ ਜੀ ਰਾਗੀ ਸਿੰਘਾਂ ਨੇ ਆਪ ਜੀ ਦੇ ਗੁਰਬਾਣੀ ਦੇ ਸ਼ਬਦਾਂ ਦਾ ਕੀਰਤਨ ਕਰਕੇ ਸੰਗਤਾਂ ਨੂੰ ਹਰ ਜਸ ਸਰਵਣ ਕਰਵਾਇਆ ਸਤਿਗੁਰੂ ਜੀ ਹਾਜ਼ਰੀ ਭਰਮਿਆਂ ਹੋਈਆਂ ਬੇਅੰਤ ਗਲਤੀਆਂ ਦੀ ਮੁਆਫ਼ੀ ਬਖਸ਼ਿਸ਼ ਕਰਨੀ ਹੋਰ ਵੀ ਵੱਧ
ਦਾਤਾ ਬਖਸ਼ਿਸ਼ ਕਰਕੇ ਨਵਾਜਣਾ, ਪੜੀ ਹੋਈ ਗੁਰਬਾਣੀ ਦਾ ਫਲ ਭਾਵ ਉਸ ਵਿਛੜੀ ਗੁਰੂ ਨੂੰ ਬਖਸ਼ਿਸ਼ ਕਰਨਾ, 84 ਲੱਖ ਦੇ ਆਵਾ ਗਮਨ ਦੇ ਚੱਕਰ ਤੋਂ ਬਚਾ ਕਰਕੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਸਤਿਗੁਰੂ ਜੀ। ਗਰੀਬ ਨਵਾਜ ਪਾਤਸ਼ਾਹ ਜੀ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਪੰਚਮੇ ਅੰਮ੍ਰਿਤ ਰੂਪੀ ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਇੱਧਰ ਪ੍ਰਵਾਨ ਕਰੋ ਭੋਗ ਲਾਓ, ਆਪ ਜੀ ਕੇ ਲੱਗੇ ਹੋਏ ਭੋਗ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਜੋ ਜੀਵ ਛਕੇ ਸੋ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਨਾਮ ਜਪੇ, ਅਣਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਣ ਮਿਸਟਾਏ, ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਭ ਭੋਗ ਹਰ ਰਾਏ। ਅਤੁੱਟ ਭੰਡਾਰੇ ਗੁਰੂ ਕੇ ਲੰਗਰ ਹਾਜ਼ਰ, ਸਤਿਗੁਰੂ ਆ ਭੋਗ ਲਾਓ ਤੇ ਆਪ ਜੀ ਕੀ ਲੱਗੀ ਹੋਈ ਭੋਗ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਜੋ ਜੀਵ ਛਕੇ ਸੋ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਨਾਮ ਜਪੇ। ਸਤਿਗੁਰੂ ਜੀਓ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਤੋਂ ਜੀਵਨ ਯਾਤਰਾ ਕਰਦੀਆਂ ਹੋਈਆਂ ਬੇਅੰਤ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਤੇ ਉਦਮ ਬਖਸ਼ਿਸ਼ ਕਰਨਾ ਸਤਿਗੁਰੂ ਜੀ, ਘਰ ਦੇ ਵਿੱਚ ਅੱਗੇ ਤੋਂ ਸੁੱਖਾਂ ਦਾ ਦਾਨ ਵਰਤਾਉਣਾ, ਸੁੱਖਾਂ ਦਾ ਦਾਨ ਵਰਤਾਉਣਾ, ਪਰਿਵਾਰ ਦੇ ਵਿੱਚ ਇਸੇ ਤਰ੍ਹਾਂ ਏਕਤਾ ਤੇ ਵਿਪਾਕ ਬਖਸ਼ਿਸ਼ ਕਰੀ ਰੱਖਿਓ, ਸੇਵਾ ਕਰਨ ਕਰਾਉਣ ਦੇ ਬਲ ਤੇ ਉਦਮ ਬਖਸ਼ਿਸ਼ ਕਰੀ ਰੱਖਿਓ, ਸਿਰ ਤੇ ਮਿਹਰਾ ਭਰੇ ਹੱਥ ਰੱਖਿਓ। ਸਤਿਗੁਰੂ ਜੀ, ਆਈਆਂ ਹੋਈਆਂ ਸੰਗਤਾਂ ਵੱਲੋਂ ਦਲ ਤੇ ਤਿਲ ਫੁਲ ਭੇਟਾਵਾਂ ਹਾਜ਼ਰ ਕੀਤੀਆਂ ਗਈਆਂ, ਅੰਗੀਕਾਰ ਕਰਨੀਆਂ ਹਾਜ਼ਰੀਆਂ, ਸਾਰੇ ਪਰਿਵਾਰ ਕਰਨੀਆਂ ਇਸ ਵੇਲੇ ਆਪੇ ਆਪਣੇ ਦਰਕਾਰੀ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨਿਹਾਲ ਕਰ ਆਪ ਜੀ ਦੇ ਦਾਤੇ ਜੋ ਜੀ ਆਵੇ ਸੁਰਾਜੀ ਜਾਵੇ, ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇ ਬਾਣੀ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆ ਗਿਆ ਪਰੁ ਨਾਮ ਜਹਾਜ ਹੈ, ਚਲੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਮ ਦੇ ਵਾਹਿਗੁਰੂ ਪਾਰੇ ਸਰਨ ਹਾਰ। ਬੋਲੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀਓ, ਵਧੀਰ ਮਾਸ ਜੰਗ ਲੰਘ ਹੈ ਹੋਏ ਨਾ ਬਾਰੇ ਬਾਰ, ਜੋ ਬਾਬਾ ਪਾਚੇ ਭੋਏ ਗਾ ਜਾਗ ਲਿਓ ਕਰੇ ਮਾਂ ਜਾਗ ਲਿਓ, ਕਹਾਂਗਾ ਫਲ ਸੋਇਆ ਜੋ ਤਨ ਉਪਜਿਆ, ਸੰਗ ਹੀ ਸੋਭੀ ਸੰਗ ਨਾ ਹੋਇਆ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੁਰਠ ਮੁਹੱਲਾ ਚੌਥਾ, ਆਪੇ ਸ਼ੈਤੋ ਪਾਏ ਦਾ ਪਿਆਰਾ, ਕਰ ਸੂਰਜ ਚੰਦ ਚਾਨਣ ਆਪਨ ਤਾਨਿਆ ਤਾਨ ਹੈ ਪਿਆਰਾ, ਆਪਨ ਮਾਨਿਆ ਮਾਨ, ਆਪੇ ਸ਼ੈਡ ਪਾਏ ਦਾ ਪਿਆਰਾ, ਕਰ ਸੂਰਜ ਚੰਦ ਚਾਨਣ ਆਪਨ ਤਾਨਿਆ ਤਾਨ ਹੈ ਪਿਆਰਾ, ਆਪਨ ਮਾਨਿਆ ਮਾਨ।
ਮੇਰੇ ਮਨ ਜਪ ਰਾਮ ਨਾਮ ਨਿਸ਼ਾਨ ਸਤ ਸੰਗਤ ਮਿਲ ਧਿਆਏ ਤੋ ਹਰ ਹਰ ਗੌੜ ਨਾਮ ਜਾਨ ਆਪੇ ਹੀ ਗੁਣ ਵਰਤ ਦਾ ਪਿਆਰਾ ਆਪੇ ਹੀ ਪਰਵਾਨ ਆਪੇ ਬਖਸ਼ ਰਾਏ ਦਾ ਪਿਆਰਾ ਆਪੇ ਸੱਚ ਨਿਸ਼ਾਨ ਆਪੇ ਹੁਕਮ ਵਰਤ ਦਾ ਪਿਆਰਾ ਆਪੇ ਹੀ ਫੁਰਮਾਨ ਆਪੇ ਭਗਤ ਭੰਡਾਰ ਪਿਆਰਾ ਆਪੇ ਦੇਵੈ ਦਾਨ ਆਪੇ ਸੇਵਕ ਰਾਏ ਦਾ ਪਿਆਰਾ ਆਪ ਦਵਾਵੈ ਮਾਨ ਆਪੇ ਤਾੜੀ ਲਾਏ ਦਾ ਪਿਆਰਾ ਆਪੇ ਗੁਣੀ ਨਦਾਨ ਆਪੇ ਵੱਡਾ ਆਪਣੇ ਪਿਆਰਾ ਆਪੇ ਹੀ ਪ੍ਰਧਾਨ ਆਪੇ ਦੀ ਮਤ ਪਾਏ ਦਾ ਪਿਆਰਾ ਪਰਵਾਨ ਆਪੇ ਉਤਲਤ ਲਾਏ ਦਾ ਪਿਆਰਾ ਜਨ ਨਾਨਕ ਸਤਿਗੁਰਬਾਨ ਆਪੇ ਕੀਮਤ ਪਾਏ ਦਾ ਪਿਆਰਾ ਆਪੇ ਤੁਲ ਪਰਵਾਨ ਆਪੇ ਉਤਲਤ ਲਾਏ ਦਾ ਪਿਆਰਾ ਜਨ ਨਾਨਕ ਸਤਿਗੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਤਿ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਜੋ ਰਿਸ਼ਤੇਦਾਰ ਸਾਕ ਸੰਬੰਧੀ ਸੱਜਣਾ ਮਿੱਤਰਾਂ ਨੂੰ ਜੋ ਸਰੀਰੀ ਵਿਛੋੜਾ ਦੇ ਗਏ ਸਨ ਆਪ ਜਿਤਨੇ ਵੀ ਪਰਿਵਾਰ ਗੁਰਮੁਖ ਜਨ ਦੂਰ ਦਰਾਡਿਆਂ ਤੋਂ ਚੱਲ ਕਰਕੇ ਜੋ ਸੁਨੇਹੇ ਰੱਖਦੇ ਸੀ ਇਸ ਪਰਿਵਾਰ ਦੇ ਨਾਲ ਆਪ ਦੁੱਖ ਸਾਂਝਾ ਕਰਨ ਵਾਸਤੇ ਆਏ ਹੋਏ ਧੰਨਵਾਦ ਹੈ ਆਪ ਜੀ ਦਾ। ਸਿਆਣਿਆਂ ਦੇ ਕਥਨ ਹਨ ਜੇ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਈਏ ਤੇ ਕੁਝ ਆਪ ਦੁੱਖ ਸਾਂਝਾ ਕਰਨ ਵਾਸਤੇ ਇਸ ਪਰਿਵਾਰ ਦੇ ਨਾਲ ਆਏ ਹੋਏ ਧੰਨਵਾਦ ਹੈ ਆਪ ਜੀ ਦਾ। ਜੋ ਨਾਲ ਹੀ ਸਤਿਕਾਰਯੋਗ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋ ਵਾਲੀਆ MLA ਕਾਂਗਰਸ ਜੋ ਉਹ ਵੀ ਇਸ ਪਰਿਵਾਰ ਦੇ ਨਾਲ ਬੜਾ ਉਹਨਾਂ ਦਾ ਗੂੜਾ ਨਾਤਾ ਹੈ। ਵਾਹਿਗੁਰੂ ਜੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਸਰਦਾਰ ਗੁਰਮੁਖ ਸਿੰਘ ਜੀ ਮੈਨੇਜਰ ਸਾਹਿਬ ਜੋ ਪਿਛਲੇ ਦਿਨੀ ਕੁਛ ਲੰਬੀ ਬਿਮਾਰੀ ਕਾਰਨ ਆਪਾਂ ਸਾਰਿਆਂ ਨੂੰ ਸਰੀਰ ਵਿਛੋੜਾ ਪੈ ਗਿਆ ਸਨ ਉਸ ਸੰਬੰਧ ਵਿੱਚ ਆਪਾਂ ਇੱਕ ਸੰਗਤ ਰੂਪ ਵਿੱਚ ਸਾਰੇ ਇਕੱਤਰ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹੋ। ਅੰਕਲ ਜੀ ਇਸ ਸਾਲ ਦੇ ਸ਼ੁਰੂ ਦੇ ਵਿੱਚ ਕੁਛ ਬਿਮਾਰੀ ਦੇ ਜ਼ਿਆਦਾ ਪੀੜਤ ਹੋ ਗਏ। ਉਹਨਾਂ ਦੇ ਸਪੁੱਤਰ ਸਰਦਾਰ ਕੁਲਵੀਰ ਸਿੰਘ ਨੇ ਸਿਰ ਤੋਰ ਜਦੋਂ ਕਰਨ ਤੋਂ ਉਪਰੰਤ ਕਦੇ ਜਲੰਧਰ ਕਦੇ ਲੁਧਿਆਣੇ ਕਦੇ ਚੰਡੀਗੜ੍ਹ ਜਿੱਥੇ ਵੀ ਕਿਸੇ ਵੀ ਡਾਕਟਰ ਨੇ ਉਹਨਾਂ ਨੂੰ ਰਿਕਮੈਂਡ ਕੀਤਾ ਉਹ ਉੱਥੇ ਹੀ ਲੈ ਕੇ ਉਹਨਾਂ ਨੂੰ ਦਿਨ ਰਾਤ ਚਿੱਟ ਕਰਕੇ ਲਿਜਾਉਂਦੇ ਰਹੇ। ਡਾਕਟਰਾਂ ਦੇ ਕਹਿਣ ਦੇ ਮੁਤਾਬਕ ਕੋਈ ਵੀ ਬਿਮਾਰੀ ਜਿਹੜੀ ਕਹਿੰਦੇ ਸੀ ਉਹਦਾ ਇਲਾਜ
ਇਲਾਜ ਹੁੰਦਾ ਰਿਹਾ, ਪਰ ਲਾਸਟ ਦੇ ਵਿੱਚ ਜੋ ਬਿਮਾਰੀ ਦਾ ਪਤਾ ਲੱਗਿਆ ਉਹ ਜਿਗਰ ਦੇ ਵਿੱਚ ਜੋ ਇਨਫੈਕਸ਼ਨ ਹੋਈ ਸੀ ਉਹਦੇ ਨਾਲ ਆਕਸੀਜਨ ਵੀ ਸਰੀਰ ਨੂੰ ਘੱਟ ਜਾਂਦੀ ਰਹੀ। ਉਸ ਕਾਰਨ ਕਰਕੇ ਉਹ ਆਪਣੇ ਤੋਂ ਸਰੀਰ ਵੀ ਥੋੜ੍ਹਾ ਹੈਗਾ। ਡਾਕਟਰਾਂ ਦੇ ਕਥਨ ਦੇ ਮੁਤਾਬਕ ਇਹ ਲੱਖਾਂ ਲੋਕਾਂ ਚੋਂ ਇੱਕ ਅੱਧੇ ਹੀ ਵਿਅਕਤੀ ਨੂੰ ਬਿਮਾਰੀ ਪਾਈ ਜਾਂਦੀ ਆ, ਜਿਹਦੀ ਕਿ ਇਲਾਜ ਹੈ ਇਸ ਬਿਮਾਰੀ ਦਾ। ਸੋ ਪਰਿਵਾਰ ਨੇ ਬਹੁਤ ਹੀ ਕੋਸ਼ਿਸ਼ ਕੀਤੀ, ਪਰ ਜੋ ਪਰਿਵਾਰ ਦਾ ਭਾਵੇ ਹੁੰਦਾ ਉਹੀ ਆ। ਮੈਂ ਤਾਂ ਕਿਤੇ ਪਿਛੋਕੜ ਬਾਰੇ ਥੋੜ੍ਹਾ ਜਿਹਾ ਆਏ ਹੋਏ ਸਾਰੇ ਸਾਥੀਆਂ ਨੂੰ ਅੱਲਾ ਕਰਨ ਵਾਸਤੇ ਨੂੰ ਉਹਨਾਂ ਦੇ ਪਿਛੋਕੜ ਬਾਰੇ ਕੁਛ ਦੱਸਣਾ ਚਾਹੁੰਦਾ। ਉਹਨਾਂ ਦਾ ਜਨਮ 1942 ਵਿੱਚ ਪਾਕਿਸਤਾਨ ਜਿਹੜਾ ਲਹਿਰਪੁਰ ਦੇ ਵਿੱਚ ਹੋਇਆ, ਔਰ 1947 ਤੋਂ ਬਾਅਦ ਜੋ ਉਸ ਸਮੇਂ ਦੇਸ਼ ਦੇ ਹਾਲਾਤ ਪੈਦਾ ਹੋਏ ਆਪਾਂ ਸਾਰਿਆਂ ਨੂੰ ਭਲੀ ਭਾਂਤ ਉਹਨਾਂ ਹਾਲਾਤਾਂ ਤੋਂ ਆਪਾਂ ਜਾਣਦੇ ਹਾਂ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਪਰਿਵਾਰ ਉਸ ਸਮੇਂ ਪੀੜਿਤ ਹੋਏ ਕਿਵੇਂ ਬਚ ਖੁੱਲ ਕੇ ਰਹਿੰਦ ਖੁੰਹਦ ਜੋ ਬਚੀ ਸੀ ਉਹ ਕਿੱਦਾਂ ਕਿੱਦਾਂ ਕਿਸੇ ਕਿਸੇ ਇਲਾਕੇ ਦੇ ਵਿੱਚ ਜਾ ਕੇ ਆਪਣਾ ਉਹਨਾਂ ਨੇ ਬਸੇਰਾ ਕੀਤਾ। ਸੋ ਇਸ ਪਰਿਵਾਰ ਨੇ ਵੀ ਉੱਥੋਂ ਉਜੜ ਕੇ ਕਦੇ ਕੋਟ ਬਾਦਲ ਖਾਂ ਅਤੇ ਅੰਤ ਵਿੱਚ ਮਹਿਰਸਬਰ ਵਿਖੇ ਆ ਕੇ ਜਿਹੜਾ ਉਹ ਗਜ਼ੇਰਾ ਕਰ ਲਿਆ। ਇਹਨਾਂ ਨੇ ਮੁੱਢਲੀ ਪੜ੍ਹਾਈ ਮਹਿਰਸਬਰ GGH ਡੇਢ ਖਾਲਸਾ ਹਾਈ ਸਕੂਲ ਤੋਂ ਆਰੰਭ ਕੀਤੀ। ਪੜ੍ਹਾਈ ਤੋਂ ਉਪਰੰਤ ਇਹਨਾਂ ਨੇ ਕੋਪਰ ਅਦਾਰੇ ਦੇ ਵਿੱਚ ਬਤੌਰ ਇੱਕ ਕਲਰਕ 58 ਦੇ ਵਿੱਚ ਜੁਆਇਨਿੰਗ ਕੀਤੀ। ਸੋ ਇਹਨਾਂ ਨੇ ਆਪਣੀ ਮਿਹਨਤ ਔਰ ਲਗਨ ਸਮਰਥਾ ਉਸ ਮਹਿਕਮੇ ਦੇ ਵਿੱਚ ਬਹੁਤ ਹੀ ਨਾਮਨਾਮਾ ਖੱਟਿਆ। ਮੈਟ੍ਰਿਕ ਕਰਨ ਤੋਂ ਬਾਅਦ ਇੱਕ ਬਤੌਰ ਕਲਰਕ ਭਰਤੀ ਹੋਣ ਦੇ ਨਾਤੇ ਇਹਨਾਂ ਨੇ ਸਭ ਤੋਂ ਪਹਿਲਾਂ BA ਕੀਤੀ, ਉਤੋਂ ਉਪਰੰਤ ਨਾਲ MA ਕੀਤੀ ਔਰ ਦਰਜਾ ਪਰ ਦਰਜਾ ਮਹਿਕਮੇ ਦੀ ਪੜਾਵਾਂ ਜਿਵੇਂ ਭਰਦੇ ਰਹੇ। ਅਖੀਰ ਦੇ ਵਿੱਚ ਜਨਰਲ ਮੈਨੇਜਰ ਡੇਲੀ ਪੋਸਟ ਤੋਂ ਰਿਟਾਇਰ ਹੋਏ। ਰਿਟਾਇਰਮੈਂਟ ਉਹਨਾਂ ਦੀ 2000 ਦੇ ਵਿੱਚ ਪੂਰੀ ਹੋਈ। ਉਸ ਤੋਂ ਉਪਰੰਤ ਪਿੰਡ ਦੀ ਸੁਸਾਇਟੀ ਜੋ ਮਹਿਸਮੋਟੀ ਸੁਸਾਇਟੀ ਆ ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਸਾਡੀ ਪਿੰਡ ਦੀ ਸੁਸਾਇਟੀ ਨੂੰ ਵੀ ਬਹੁਤ ਵੱਡਾ ਯੋਗਦਾਨ ਦਿੱਤਾ। ਉਹ ਬਤੌਰ ਪ੍ਰਧਾਨ ਸੁਸਾਇਟੀ ਦੇ ਰਹੇ, ਵੱਖ ਵੱਖ ਸਰਕਾਰ ਦੀਆਂ ਨੀਤੀਆਂ ਦੇ ਮੁਤਾਬਕ ਸੈਮੀਨਾਰ ਕਰਾ ਕੇ ਲੋਕਾਂ ਨੂੰ ਵੱਧ ਤੋਂ ਵੱਧ ਜਿਹੜਾ ਉਸ ਗੱਲ ਦਾ ਵੀ ਫਾਇਦਾ ਉਹਨਾਂ ਸਮੇਂ ਦੇ ਸਮੇਂ ਮੁਤਾਬਕ ਦਵਾਇਆ। ਸੋ ਇਹ ਤੁਸੀਂ ਉਹਨਾਂ ਦੀ ਸੰਖੇਪ ਜਿਹੀ ਜੀਵਨੀ। ਉਹਨਾਂ ਨੇ ਬੜੀ ਹੀ ਮਿਹਨਤ ਕਰਕੇ ਆਪਣੇ ਆਪ ਨੂੰ ਔਰ ਆਪਣੇ ਪਰਿਵਾਰ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਅਗਾਂਹ ਵਧਾਇਆ। ਉਹਨਾਂ ਦੇ ਦੋ ਬੇਟੇ ਸਰਦਾਰ ਤਲਵੀਰ ਸਿੰਘ ਜੀ, ਸਰਦਾਰ ਜਗਮੋਹਨ ਸਿੰਘ ਜੀ, ਦੋ ਬੇਟੀਆਂ ਪਰਮਿੰਦਰ ਕੌਰ ਜੀ ਅਤੇ ਰਾਜਿੰਦਰ ਕੌਰ ਜੀ, ਉਹ ਵੀ ਆਪਣੇ ਆਪਣੇ ਥਾਂ 'ਤੇ ਬਹੁਤ ਵਧੀਆ ਸੈਟਲ ਹਨ। ਜੇ ਸਰਦਾਰ ਤਲਵੀਰ ਸਿੰਘ ਬਾਰੇ ਗੱਲ ਕਰੀਏ, ਮੇਰੇ ਖਿਆਲ ਇਲਾਕਾ ਨਿਵਾਸੀ ਕੋਈ ਵਿਅਕਤੀ ਉਹਨਾਂ ਦੀ ਸੁਰਜੀਤ ਤੋਂ ਵਾਂਝਿਆ ਨਹੀਂ ਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਤੋਂ ਉਪਰੰਤ
ਅੱਜ ਤਨ ਦੇਹ ਦੇ ਨਾਲ ਸਮਾਜ ਦੇ ਵਿੱਚ ਕੰਮ ਪੰਜ ਦਾ ਵੀ ਨਾਮ ਕਰ ਦਿੱਤਾ ਔਰ ਤਨ ਦੇਹ ਦੇ ਨਾਲ ਸਮਾਜ ਦੀ ਜਿਵੇਂ ਵੀ ਕਦੇ ਸੇਵਾ ਹੋਈ ਉਹਨਾਂ ਧਰਮ ਦੇਹ ਦੇ ਨਾਲ ਜਿਹੜਾ ਉਹ ਸੇਵਾ ਕੀਤੀ। ਦੂਸਰਾ ਵੀਰ ਜਗਮੋਹਨ ਸਿੰਘ ਕਨੇਡਾ ਦੀ ਧਰਤੀ ਦੇ ਉੱਤੇ ਆਪਣੇ ਪਰਿਵਾਰ ਸਮੇਤ ਰਹਿ ਰਹੇ ਹਨ, ਸੋ ਉਹ ਵੀ ਉੱਥੇ ਆਪਣੇ ਤੌਰ 'ਤੇ ਬਹੁਤ ਹੀ ਖੁਸ਼ਹਾਲੀ ਦੇ ਰੂਪ ਵਿੱਚ ਪਰਮਾਤਮਾ ਦੇ ਜਾਇ ਨਾਲ ਰਹਿ ਰਹੇ ਹਨ। ਦੋ ਬੇਟੀਆਂ, ਇੱਕ ਹਾਊਸ ਵਾਈਫ ਹਨ, ਦੂਜੀ ਬਤੌਰ ਮੈਨੇਜਰ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਸਰਕਾਰੀ ਜੋਬ ਕਰਦੇ ਹਨ। ਸੋ ਮੇਰਾ ਕਹਿਣ ਦਾ ਭਾਵ ਸੀ ਕਿ ਅੰਕਲ ਜੀ ਨੇ ਆਪਣੀ ਜ਼ਿੰਦਗੀ ਜਦੋਂ ਜਦ ਦੇ ਵਿੱਚ ਇੱਕ ਪਿਤਾ ਦੇ ਨਾਤੇ ਜੋ ਬੱਚਿਆਂ ਦਾ ਹੱਕ ਬਣਦਾ ਸੀ ਸਮੇਂ ਸਮੇਂ ਦੇ ਮੁਤਾਬਕ ਉਹਨਾਂ ਨੂੰ ਵੀ ਉਹਨਾਂ ਨੂੰ ਦਵਾਇਆ। ਸੋ ਮੇਰੀ ਛੋਟੀ ਭੈਣ ਦੇ ਜੋ ਹਸਬੈਂਡ ਹਨ ਉਹ ਵੀ ਸਰਦਾਰ ਸੁਖਬੀਰ ਸਿੰਘ ਜੀ ਪ੍ਰਿੰਸੀਪਲ ਹਨ। ਵੱਡੀ ਭੈਣ ਦੇ ਜੋ ਹਸਬੈਂਡ ਹਨ ਸੁਖਦੇਵ ਸਿੰਘ ਜੀ ਉਹ ਆਪਣੇ ਘਰ ਦੇ ਵਿੱਚ ਕਾਰੋਬਾਰ ਵਿੱਚ ਬਹੁਤ ਵਧੀਆ ਅਨੁਭਵ ਹਨ। ਸੋ ਪਰਿਵਾਰਿਕ ਤੌਰ 'ਤੇ ਵੀ ਸਾਡਾ ਚਾਚਾ ਜੀ ਅੰਕਲ ਜਿਹੜੇ ਬਹੁਤ ਵਧੀਆ ਖੁਸ਼ ਹਨ, ਪਰ ਜਿੱਥੇ ਖੁਸ਼ੀਆਂ ਸਨ ਕਿਤੇ ਨਾ ਕਿਤੇ ਪਰਿਵਾਰਕ ਤੌਰ 'ਤੇ ਉਹਨਾਂ ਨੂੰ ਗਮੀਆਂ ਦਾ ਵੀ ਸਾਹਮਣਾ ਕਰਨਾ ਪਿਆ। ਉਹਨਾਂ ਦੇ ਦੋ ਬ੍ਰਦਰ ਸਰਦਾਰ ਜਗਜੀਤ ਸਿੰਘ ਜੀ, ਮਾਸਟਰ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਮਾਸਟਰ ਜੀ, ਉਹ ਵੀ ਸਮੇਂ ਦੇ ਮੁਤਾਬਕ ਕਿਸੇ ਦੁਰਘਟਨਾ ਦੇ ਵਿੱਚ ਇਹਨਾਂ ਤੋਂ ਪਹਿਲਾਂ ਹੀ ਸਰਪ੍ਰਸਤ ਹੋ ਚੁੱਕੇ ਸਨ। ਇਸ ਗਮ ਦਾ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੇ ਜੀਵਨ ਦੇ ਉਹਨਾਂ ਨੇ ਪ੍ਰਭਾਵ ਰੱਖਿਆ, ਕਿਉਂਕਿ ਉਹਨਾਂ ਦੀ ਸਾਰੀ ਦੀ ਹੀ ਸਾਰੀ ਉਹਨਾਂ ਪਰਿਵਾਰਾਂ ਦੀ ਜ਼ਿੰਮੇਵਾਰੀ ਵੀ ਅੰਕਲ ਜੀ ਸਰਦਾਰ ਦੋਨਾਂ ਸੰਦੇਹ ਵੀ ਪੈ ਗਈ। ਸੋ ਇਹਨਾਂ ਸਾਰੀਆਂ ਪ੍ਰਸਥਿਤੀਆਂ ਨੂੰ ਦੇਖਦਾ ਹੋਇਆ ਉਹਨਾਂ ਨੇ ਆਪਦੇ ਪਰਿਵਾਰ ਆਪਦੇ ਉਹਨਾਂ ਦੋਨਾਂ ਭਰਾਵਾਂ ਦੇ ਪਰਿਵਾਰ ਨੂੰ ਕਿਤੇ ਵੀ ਮਾੜੀ ਹਵਾ ਨਹੀਂ ਦਿੱਤੀ। ਸੋ ਮੈਂ ਹੁਣ ਬੜਾ ਲੰਮਾ ਸਮਾਂ ਆਉਣਾ ਚਾਹੁੰਦਾ ਹੋਇਆ ਅੰਕਲ ਜੀ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਬਹੁਤ ਸਾਰੇ ਰਾਜਨੀਤਿਕ ਸ਼ਖਸੀਅਤਾਂ ਔਰ ਇਲਾਕੇ ਦੇ ਪੰਜ ਸਾਹਿਬਾਨ, ਨੰਬਰਦਾਰ ਸਾਹਿਬਾਨ, ਸਰਪੰਚ ਸਾਹਿਬਾਨ ਔਰ ਨਾਮਵਰ ਹਸਤੀਆਂ ਜਿਹੜੀਆਂ ਇਸ ਪੰਡਾਲ ਦੇ ਵਿੱਚ ਵਿਰਾਜਮਾਨ ਹਨ। ਸਭ ਤੋਂ ਪਹਿਲਾਂ ਮੈਂ ਸਰਦਾਰ ਕੇਵਲ ਸਿੰਘ ਪਿਆਲੀ ਜਹਾਦਾਰ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਅੰਕਲ ਜੀ ਦੇ ਪ੍ਰਤੀ ਸਰਦਾਰ ਦੇ ਫੁੱਲ ਭੇਟ ਕਰਨ। ਜਹਾਦਾਰ ਸਰਦਾਰ ਕੇਵਲ ਸਿੰਘ ਗੁਰਮੁਖ ਜਨ ਸਵਾਰ ਕਰਕੇ ਚੱਲਿਆ, ਸੱਚੀ ਕਰਕੇ ਜਾਏ ਸੱਚਾ ਪਿੜ ਮੱਲਿਆ, ਕੁਛ ਸਮਾਂ ਪਹਿਲਾਂ ਭਾਈ ਸਾਹਿਬ ਭਾਈ ਪ੍ਰਗਟ ਸਿੰਘ ਜੀ ਰੌਲੀ ਵਾਲੇ ਵਿਰਾਜਮਈ ਕੀਰਤਨ ਕਰਕੇ ਗਏ ਨੇ, ਕੋਸ਼ਿਸ਼ ਕੀਤੀ ਹੈ ਪਰਿਵਾਰ ਨੂੰ ਸਮਾਜ ਨੂੰ ਧਾਰਤ ਦੇਣ ਦੀ। ਪਰਮਾਤਮਾ ਦੇ ਦਿੱਤੇ ਸਮੇਂ ਮੁਤਾਬਕ ਮਹਾਨ ਸ਼ਖਸੀਅਤ ਸਤਿਕਾਰਯੋਗ ਤਾਂ ਗੁਰਮੁਖ ਸਿੰਘ ਜੀ ਮੈਨੇਜਰ ਸੈਂਟਰ ਕਪੂਰ ਬੈਂਕ, ਕੁਛ ਸਮਾਂ ਪਹਿਲਾਂ ਸਾਨੂੰ ਸਮਾਜ ਨੂੰ ਅਲਵਿਦਾ ਕਹਿ ਗਏ, ਬਾਖੂਬੀ ਨਵਾਇਆ ਸਮਾਂ ਉਹਨਾਂ ਨੇ
ਜਿੱਥੇ ਪਰਿਵਾਰਕ ਜ਼ਿੰਮੇਵਾਰੀਆਂ ਅਦਾ ਕੀਤੀਆਂ ਉਹਨੇ ਹੀ ਸਟੇਟ ਸੈਕਟਰੀ ਸਾਹਿਬ ਬਿਆਨ ਕਰਦੇ ਸੀ ਉਹਨਾਂ ਦੀ ਜੀਵਨੀ ਤੋਂ ਜ਼ਿੰਦਗੀ ਦਾ ਸੰਘਰਸ਼ ਉਹ ਪਾਕਿਸਤਾਨ ਦੀਆਂ ਬਾਰਾਂ ਜਿੱਥੋਂ ਸਾਡੇ ਬਜ਼ੁਰਗ ਮੈਂ ਇਹਨਾਂ ਦੇ ਬਜ਼ੁਰਗ ਤਾਂ ਗੁਰਬਚਨ ਸਿੰਘ ਜੀ ਸੈਕਟਰੀ ਸਾਹਿਬ ਦੇ ਨਾਂ ਨਾਲ ਉਹਨਾਂ ਨੂੰ ਨਿਵਾਜਦੇ ਸੀ ਮੇਰੇ ਬਜ਼ੁਰਗ ਸਾਜਾਗਰ ਸਿੰਘ ਜੀ ਰੂਪੇ ਵਾਲੀ ਤੋਂ ਅਤੇ ਬਜ਼ੁਰਗ ਕਾਫੀ ਵਾਰਾਂ ਇਹਨਾਂ ਦੀ ਆਪਸ ਵਿੱਚ ਨੇੜਤਾ ਬਣਦੀ ਸੀ ਮੈਂ ਇਹਨਾਂ ਨੂੰ ਚੰਗੀਆਂ ਬੈਠ ਕੇ ਵਿਚਾਰਾਂ ਕਰਦਿਆਂ ਸੁਣਿਆ ਉਹਨਾਂ ਤੋਂ ਬਾਅਦ ਸਰ ਜੀ ਸਰਦਾਰ ਜੀ ਦੇ ਸਮੇਂ ਦੇ ਵਿੱਚ ਉਹਨਾਂ ਦੇ ਦੋ ਭਰਾ ਉਹ ਵੀ ਗੁਰੂ ਨੂੰ ਪਿਆਰੇ ਹੋ ਗਏ ਛੋਟੀ ਮੋਟੀ ਤਕਲੀਫ ਆਈ ਜੋ ਜਾਨਲੇਵਾ ਸਾਬਤ ਹੋਈ ਉਹ ਜ਼ਿੰਦਗੀ ਦੇ ਵਿੱਚ ਜੋ ਵੀ ਇਨਸਾਨ ਇੱਥੋਂ ਜਾਂਦਾ ਉਹ ਬਹੁਤ ਸਾਰਾ ਪਛੋਕੜ ਜਿਹੜਾ ਉਹ ਛੱਡ ਕੇ ਚਲੇ ਜਾਂਦਾ ਅਤੇ ਬਹੁਤ ਸਾਰੀਆਂ ਜਿਹੜੀਆਂ ਸਮਾਜ ਦੇ ਵਿੱਚ ਕਿਉਂਕਿ ਇਨਸਾਨ ਦਾ ਜਾਣ ਤੋਂ ਬਾਅਦ ਲੇਖਾ ਜੋਖਾ ਤੱਥਾਂ ਦੇ ਵਿੱਚ ਅਤੇ ਇੱਦਾਂ ਦੇ ਸਮਾਗਮਾਂ ਦੇ ਉੱਤੇ ਕੀਤਾ ਜਾਂਦਾ ਕਿ ਉਸ ਪ੍ਰਾਣੀ ਦਾ ਲੋਕਾਂ ਪ੍ਰਤੀ ਰਵੱਈਆ ਕੀ ਸੀ ਮਿਲੀਆਂ ਹੋਈਆਂ ਸਮਾਜਿਕ ਜ਼ਿੰਮੇਵਾਰੀਆਂ ਕਿਸ ਤਰ੍ਹਾਂ ਲੰਘਾਈਆਂ ਉਸ ਇਨਸਾਨ ਨੇ ਔਰ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਬਾਖੂਬੀ ਜਿਹੜਾ ਸਮਾਂ ਲੰਘਾਇਆ ਮੈਂ ਪਿਛਲੇ ਸਮੇਂ ਦੇ ਵਿੱਚ ਮੈਨੂੰ ਐਮ ਡੀ ਸੈਂਟਰ ਕੋਪਰੇਟ ਬੈਂਕ ਸੇਵਾ ਕਰਨ ਦਾ ਮੌਕਾ ਮਿਲਿਆ ਜਲੰਧਰ ਅਤੇ ਜਦੋਂ ਮੇਰਾ ਆਫਿਸ ਦੇਣੇ ਸੀ ਅਤੇ ਮੈਂ ਇੱਕ ਹਫ਼ਤਾ ਬਾਅਦ ਸਰ ਜੀ ਨੂੰ ਟਾਈਮ ਮੰਗਿਆ ਮੈਂ ਕਿਹਾ ਮੈਨੂੰ ਤੁਸੀਂ ਟਾਈਮ ਦਿਓ ਅਤੇ ਮੈਂ ਤੁਹਾਡੇ ਨਾਲ ਕੋਈ ਗੱਲਾਂ ਕਰਨੀਆਂ ਚਾਹੁੰਦਾ ਕਿਉਂਕਿ ਬਹੁਤ ਤਜਰਬੇਕਾਰ ਇਨਸਾਨ ਸੀ ਬੜੀ ਛਵੀ ਸੀ ਉਹਨਾਂ ਦੀ ਮਹਿਕਮੇ ਦੇ ਵਿੱਚ ਓਨੈਸਟ ਇਨਸਾਨ ਸੀ ਮੇਰੇ ਨਾਲ ਜਿਹੜਾ ਉਹਨਾਂ ਨੇ ਦਕੋਦਰ ਮੈਨੂੰ ਸਮਾਂ ਦਿੱਤਾ ਕਿਉਂਕਿ ਅੱਜ ਕੱਲ੍ਹ ਦਾ ਯੁੱਗ ਗਰਮ ਹਵਾਵਾਂ ਦਾ ਯੁੱਗ ਹੈ ਤਰ੍ਹਾਂ ਤਰ੍ਹਾਂ ਦੇ ਇਨਸਾਨ ਦੇ ਉੱਤੇ ਦੂਸ਼ਣਬਾਜ਼ੀਆਂ ਲੱਗ ਜਾਂਦੀਆਂ ਨੇ ਮਾਮੂਲੀ ਮਾਮੂਲੀ ਗੱਲ ਤੋਂ ਸੋ ਬੜਾ ਕੁਛ ਉਹਨਾਂ ਨੇ ਮੈਨੂੰ ਜਿਹੜਾ 5 ਸਾਲ ਦਾ ਸਮਾਂ ਸੀ ਉਹਦੇ ਵਿੱਚ ਜੋ ਮੇਰੇ ਨਾਲ ਉਹਨਾਂ ਨੇ ਬਿਆਨੀ ਕੀਤੀ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਜਿੱਥੇ ਤੱਕ ਪਰਿਵਾਰ ਦਾ ਸਵਾਲ ਹੈ ਸਰ ਜੀ ਹੋਣੀ ਪਹਿਲਾਂ ਦੋਸਤੀ ਵਾਲਾ ਰਿਸ਼ਤਾ ਸੀ ਬਜ਼ੁਰਗਾਂ ਦੀ ਦੋਸਤੀ ਸੀ ਬਜ਼ੁਰਗਾਂ ਨਾਲ ਫਿਰ ਸਰ ਜੀ ਉਹਨਾਂ ਨਾਲ ਨੇੜਤਾ ਬਣ ਗਈ ਉਹਨਾਂ ਤੋਂ ਬਾਅਦ ਉਹਨਾਂ ਨੇ ਸਾਡੇ ਪਰਿਵਾਰ ਦੀ ਮੇਰੀ ਭਤੀਜੀ ਆ ਉਹਨੂੰ ਵੀ ਮੌਕਾ ਦਿੱਤਾ ਇਸ ਬਾਗੂ ਪਰਿਵਾਰੀ ਦੀ ਸੇਵਾ ਕਰਨ ਦਾ ਸੋ ਅਸੀਂ ਵੇਖਦੇ ਰਹੇ ਹਾਂ ਬੜਾ ਨਿਪੁੰਨ ਜਿਹਾ ਇਨਸਾਨ ਔਰ ਹਮੇਸ਼ਾ ਹੀ ਗੁਰੂ ਨੂੰ ਮੰਨਣ ਵਾਲਾ ਇਨਸਾਨ ਸੋ ਇਹੋ ਜਿਹਾ ਇਨਸਾਨ ਜਦੋਂ ਜਾਂਦੇ ਨੇ
ਸਿਆਣੇ ਕਹਿੰਦੇ ਵਿੱਚ ਦੁਨੀਆ ਸਿਰ ਕਮਾਈਏ ਤਾਂ ਦਰ ਕੇ ਬਹਿਸਣ ਪਾਈਏ। ਤੋ ਇਹ ਜਿਹੜੀਆਂ ਇਛਾਵਾਂ ਲੋਕਾਂ ਦੀਆਂ ਠੀਕ ਆ, ਬੇਵਾਕਨ ਚਲੇ ਗਏ, ਸਮਾਂ ਨਹੀਂ ਸੀ ਹਾਲੇ ਜਾਣ ਦਾ, ਪਰ ਅਕਾਲ ਪੁਰਖ ਦਾ ਭਾਣਾ ਹੈ। ਬਾਕੀ ਬੜਾ ਤਾਂ ਕੁਲਵੀਰ ਸੋਹਣਾ ਨੇ, ਦੂਸਰੇ ਛੋਟਾ ਜਗਮੋਹਨ ਸਿੰਘ ਤਾਂ ਬਾਹਰ ਸੀ, ਪਰ ਇਹਨਾਂ ਦੀਆਂ ਸੇਵਾਵਾਂ ਬਾਪ ਪ੍ਰਤੀ ਜਿਹੜੀਆਂ ਜ਼ਿੰਮੇਵਾਰੀਆਂ ਰਾਜ ਦੀਆਂ ਬਣਦੀਆਂ ਉਹ ਬਾਖੂਬੀ ਨਿਭਾਈਆਂ, ਕਿਉਂਕਿ ਇਨਸਾਨ ਚੱਲਦਿਆਂ ਚੱਲਦਿਆਂ ਤਕਲੀਫਾਂ ਵੀ ਆਉਣੀਆਂ ਨੇ ਇਨਸਾਨ ਨੂੰ, ਹਰ ਇਨਸਾਨ ਨੂੰ ਆਉਣੀਆਂ ਨੇ। ਹਾਲਾਤ ਇਹੋ ਜਿਹੇ ਬਣ ਗਏ ਆ, ਸਮਾਂ ਐਸਾ ਆ ਗਿਆ, ਪ੍ਰਦੂਸ਼ਣ ਜ਼ਿਆਦਾ ਬਣ ਗਿਆ, ਹਰ ਪੱਖ ਦਾ ਪ੍ਰਦੂਸ਼ਣ ਬਣਿਆ। ਸੋ ਇਹੋ ਜਿਹੀ ਸ਼ੋਰ ਵਾਲੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਇਨਸਾਨ ਨੂੰ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਬੜੇ ਅਜੀਬ ਨੇ ਕੁਲਵੀਰ ਸੋਹਣੇ, ਉਹਨਾਂ ਦੀ ਮਦਰ ਅਤੇ ਹੋਰ ਉਹਨਾਂ ਭੈਣਾਂ, ਸੋ ਸਾਰਿਆਂ ਨੂੰ ਦੁੱਖ ਜ਼ਰੂਰ ਆ ਉਹਨਾਂ ਦੇ ਜਾਣ ਦਾ, ਪਰ ਕੀਤਾ ਕੁਛ ਨਹੀਂ ਸਾ ਸਕਦਾ, ਜੋ ਉੱਪਰ ਵਾਲਾ ਕਰਦਾ ਉਹੀ ਆਉਣਾ। ਬਹੁਤ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਨੇ, ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੈ, ਪਰਮਾਤਮਾ ਅੱਗੇ ਦੁਆ ਕਰੂੰਗਾ, ਇਹ ਪਰਮਾਤਮਾ ਉਸ ਪਿਛੜੇ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼, ਅਤੇ ਸਾਨੂੰ ਸਾਰਿਆਂ ਨੂੰ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਦਾ ਰਿਸ਼ਤਾ ਅੰਕਲ ਜੀ ਹੋਣਾਂ ਦੇ ਨਾਲ, ਸਰਦਾਰ ਗੁਰਮੁਖ ਸਿੰਘ ਜੀ ਹੋਣ ਨਾਲ ਕੁੜਮਾ ਚਾਈ ਦਾ ਰਿਸ਼ਤਾ ਸੀ, ਸਰਦਾਰ ਕੁਲਵੀਰ ਸਿੰਘ ਜੀ ਰੂਪੇ ਵਾਲ ਜਿਹੜੇ ਵਿਆਹੇ ਹੋਏ ਹਨ, ਤੋ ਮੈਂ ਜਹਿਦਾ ਜਹਿਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਟੇਜ 'ਤੇ ਆ ਕੇ ਅੰਕਲ ਜੀ ਸ਼ਰਧਾ ਦੇ ਫੁੱਲ ਪੇਂਟ ਕੀਤੇ। ਮਰਨਾ ਖਾਏ ਮੰਡਲ ਲੈ ਆਏ, ਜਦੋਂ ਕੋਈ ਵੀ ਪ੍ਰਾਣੀ ਜਨਮ ਲੈਂਦਾ ਆਪਣੀ ਮੌਤ ਦੀ ਤਰੀਕ ਜਿਹੜੀ ਆ ਉਹ ਅਕਾਲ ਪੁਰਖ ਦੇ ਕੋਲ ਪਹਿਲਾਂ ਹੀ ਲਿਖਵਾ ਕੇ ਆਉਂਦਾ। ਬੇਸ਼ੱਕ ਇਸ ਗੱਲ ਦਾ ਭੇਦ ਸੁਭਿਆ ਰਹਿੰਦਾ ਕਿ ਕਿਸੇ ਨੂੰ ਉਹਦੀ ਆਪਦੀ ਮੌਤ ਦਾ ਸਮਾਂ ਨਹੀਂ ਪਤਾ ਹੁੰਦਾ, ਪਰ ਪ੍ਰਾਣੀ ਜੋ ਆਉਂਦਾ ਉਹ ਆਪਣੀ ਡੇਟ ਨਿਸ਼ਚਿਤ ਕਰਕੇ ਜ਼ਰੂਰ ਆਉਂਦਾ, ਉਸ ਅਕਾਲ ਪੁਰਖ ਨੂੰ ਪਤਾ ਹੁੰਦਾ ਕਿ ਕਦੋਂ ਔਰ ਕਿਸ ਸਮੇਂ ਉਸ ਸਾਥੀ ਨੇ ਜਾਣਾ। ਸੋ ਹੁਣ ਮੈਂ ਅਗਲੇ ਬੁਲਾਰੇ ਡਾਕਟਰ ਜਸਬੀਰ ਸਿੰਘ ਜੀ, ਹੈੱਡ ਆਫਿਸ ਪਟਿਆਲਾ, ਜੋ ਇਹਨਾਂ ਦੇ ਨਾਲ ਵੀ ਸਾਡੀ ਛੋਟੀ ਭੈਣ ਡਾਕਟਰ ਜਗਵੀਰ ਸਿੰਘ ਜੀ, ਸਾਡੀ ਛੋਟੀ ਭੈਣ ਰਾਜਵਿੰਦਰ ਕੌਰ ਜੀ, ਉਹਨਾਂ ਦੇ ਰਿਸ਼ਤੇਦਾਰੀ ਤੋਂ ਹਨ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਸਟੇਜ 'ਤੇ ਆ ਕੇ ਅੰਕਲ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ। ਡਾਕਟਰ ਜਗਵੀਰ ਸਿੰਘ ਜੀ, ਸ਼ਾਇਦ ਪੰਡਾਲ ਤੋਂ ਬਾਹਰ ਹਨ, ਆਏ ਦੂਰਦਾਨ। ਹੁਣ ਮੈਂ ਉਹਨਾਂ ਤੋਂ ਉਪਰੰਤ ਅਗਲੇ ਬੁਲਾਰੇ ਡਾਕਟਰ ਜਸਵਿੰਦਰ ਸਿੰਘ ਜੀ ਢੋਲ, ਯੂਨੀਵਰਸਿਟੀ ਲੁਧਿਆਣਾ ਤੋਂ ਜੋ ਉੱਥੇ ਬਿਰਾਜਮਾਨ ਹਨ, ਇਹਨਾਂ ਦੇ ਨਾਲ ਅੰਕਲ ਜੀ ਹੋਣਾਂ ਦੇ ਨਾਲ ਜਿਹੜੀ ਰਿਸ਼ਤੇਦਾਰੀ ਆ, ਚਾਚੇ ਤੋਂ ਸਰੀਕੇ ਭਾਈਚਾਰੇ ਤੋਂ ਵਿੱਚੋਂ ਇਹ ਉਹਨਾਂ ਦੇ ਟੋਟ ਪਰਿਵਾਰ 'ਚੋਂ ਬਰਾਬਰ ਲੱਗਦੇ ਹਨ।
ਸੋ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਅੰਤ ਜੀ ਬਾਰੇ ਚਾਰ ਸ਼ਬਦ ਕਰਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਰਕੇ ਮੇਰੇ ਵੱਡੇ ਵੀ ਸਰਦਾਰ ਗੁਰਮੁਖ ਸਿੰਘ ਜੀ ਹੋਰਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹਨ, ਸਾਰੇ ਰਿਸ਼ਤੇਦਾਰ, ਸਾਰੇ ਪਟਵਾਰੀ ਦੇ ਸੱਜਣ, ਇਲਾਕਾ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲਾਂ ਦੱਸਿਆ ਗਿਆ, ਭਾਜੀ ਮੇਰੇ ਤਾਇਆ ਜੀ ਦੇ ਬੇਟੇ ਸੀ। ਮੈਂ ਬਹੁਤ ਪਹਿਲਾਂ ਹੀ 1972 ਵਿੱਚ ਪੰਜਾਬੀ ਯੂਨੀਵਰਸਿਟੀ ਪੜ੍ਹਨ ਚਲੇ ਗਿਆ, ਮੈਨੂੰ ਸਕਾਲਰਸ਼ਿਪ ਮਿਲ ਗਿਆ ਉੱਥੇ। ਉੱਥੇ ਹੀ ਮੈਂ ਪੜ੍ਹਿਆ, ਉੱਥੇ ਹੀ ਯੂਨੀਵਰਸਿਟੀ 'ਚ ਮੈਂ ਪ੍ਰੋਫੈਸਰ ਰਿਹਾ, ਹੁਣ ਵੀ ਉੱਥੇ ਹੀ ਹੈ। ਤੋ ਮੈਂ ਬੜੀ ਛੋਟੀ ਉਮਰੇ ਇਸ ਇਲਾਕੇ ਤੋਂ ਨਿਕਲ ਗਿਆ, ਪਰ ਜਿਨ੍ਹਾਂ ਪਰਿਵਾਰਾਂ ਨਾਲ ਮੇਰੀ ਬਹੁਤ ਨੇੜਤਾ ਰਹੀ, ਜਦੋਂ ਵੀ ਕੋਈ ਮੌਕਾ ਬਣਨਾ, ਕੋਈ ਸਲਾਹ ਦਾ ਮੌਕਾ ਬਣਨਾ, ਦੁੱਖ ਸੁੱਖ ਬਣਨਾ, ਜਾਂ ਵੈਸੇ ਮੈਂ ਘਰ ਆਉਣਾ, ਮੇਰਾ ਪਿੰਡ ਵਾਲ ਬੋਲੇ ਹੈ, ਮੇਰੇ ਪਿਤਾ ਜੀ ਗਿਆਨੀ ਚਰਨ ਸਿੰਘ ਕਾਫੀ ਸਮਾਂ ਪਹਿਲਾਂ ਗੁਜ਼ਰ ਗਏ, ਇਸ ਕਰਕੇ ਪਰਿਵਾਰ ਵਿੱਚ ਨਿੱਜੀ ਤੌਰ 'ਤੇ ਜਦੋਂ ਵੀ ਕੋਈ ਮੌਕਾ ਬਣਨਾ, ਮੈਂ ਹਮੇਸ਼ਾ ਗੁਰਮੁਖ ਸਿੰਘ ਹੋਰਾਂ ਨੂੰ ਫੋਨ ਕਰਨਾ ਜਾਂ ਆਪ ਆਉਣਾ। ਇਸੇ ਔਰ ਜਿਵੇਂ ਮੇਰੇ ਆਪਣੇ ਪਿਤਾ ਜੀ ਮੇਰੇ ਬਹੁਤ ਆਦਰਸ਼ ਰਹੇ, ਉਵੇਂ ਤਾਇਆ ਜੀ ਨਾਲ ਵੀ ਮੈਂ ਜਦੋਂ ਵੀ ਗੱਲਬਾਤ ਕਰਦਾ, ਬਹੁਤ ਸੁਲਝੇ ਹੋਏ, ਪੜ੍ਹੇ ਲਿਖੇ ਔਰ ਬੜੀ ਦਲੀਲ ਨਾਲ, ਬੜੀ ਨਿਮਰਤਾ ਨਾਲ ਗੱਲ ਕਰਨੀ। ਤੋ ਮੇਰੇ ਲਈ ਨਿੱਜੀ ਤੌਰ 'ਤੇ ਇਹ ਬਹੁਤ ਘਾਟਾ, ਬਹੁਤ ਦੁੱਖ ਦਾ ਸਮਾਂ, ਪਰ ਜਿਹੜੀਆਂ ਗੱਲਾਂ ਉਹਨਾਂ ਤੋਂ ਮੈਂ ਸਿੱਖੀਆਂ, ਮੇਰੇ ਤੋਂ 12 ਸਾਲ ਵੱਡੇ ਸੀ, ਨੌਕਰੀ ਕੀਤੀ, ਆਪਣੀ ਯੂਨੀਅਨ ਵਿੱਚ ਉਹ ਐਕਟਿਵ ਰਹੇ, ਇਸੇ ਕਰਕੇ ਹਰ ਦੂਏ ਸਾਲ ਉਹਨਾਂ ਦੀ ਟ੍ਰਾਂਸਫਰ ਹੋ ਜਾਂਦੀ ਸੀ, ਕਈ ਦੂਰ ਦੂਰ ਤੱਕ ਵੀ ਗਏ। ਪਰ ਉਹਨਾਂ ਨੇ ਜਿਸ ਕਿਸਮ ਦੀ ਨੌਕਰੀ ਕੀਤੀ, ਬੇਦਾਗ ਕੀਤੀ, ਯੂਨੀਅਨ ਦੇ ਪੱਖ ਤੋਂ ਵੀ ਔਰ ਬੈਂਕ ਦੇ ਪੱਖ ਤੋਂ ਵੀ, ਹਾਲਾਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਦੌਰ ਵਿੱਚ ਇਮਾਨਦਾਰੀ ਨਾਲ ਕੰਮ ਕਰਨਾ ਬਹੁਤ ਔਖਾ। ਜਦੋਂ ਰਿਟਾਇਰ ਹੋਏ ਤਾਂ ਉਹਨਾਂ ਨੇ, ਜਿਵੇਂ ਪਹਿਲਾਂ ਮੇਰੇ ਵੀਰ ਨੇ ਦੱਸਿਆ, ਉਹ ਘਰ ਨਹੀਂ ਬੈਠੇ, ਉਹਨਾਂ ਨੇ ਇਲਾਕੇ ਲਈ, ਮੈਂ ਜਦੋਂ ਮੇਰਾ ਕਦੇ ਵੀ ਦਿਲ ਕਰਦਾ ਕਿਸੇ ਗੱਲ ਕਰਨ ਨੂੰ, ਮੈਂ ਉਹਨਾਂ ਨੂੰ ਫੋਨ ਕਰ ਲੈਂਦਾ, ਤਾਂ ਬਹੁਤ ਹੀ ਵਧੀਆ ਹੁੰਦਾ। ਇਹ ਸੀ ਕਿ ਮੈਂ ਰਾਤ ਨੂੰ 8 ਵਜੇ ਫੋਨ ਕਰਨਾ, ਭਾਜੀ ਘਰ ਆ ਗਏ ਹੋਣਗੇ, ਤਾਂ ਬਹੁਤ ਹੀ ਵਧੀਆ ਹੁੰਦਾ ਸੀ। ਉਹ ਲੁਧਿਆਣੇ ਗਏ ਹੋਇਆ, ਉਹ ਚੰਡੀਗੜ੍ਹ ਗਏ ਹੋਇਆ, ਇਹ ਇਸ ਤਰ੍ਹਾਂ ਉਹਨਾਂ ਨੇ ਇਲਾਕੇ ਲਈ ਆਸ ਪਾਸ ਨੂੰ ਜ਼ਿਕਰ ਹੋਇਆ, ਬਹੁਤ ਕੰਮ ਕੀਤਾ ਆਪਣੇ ਲਈ। ਅਸੀਂ ਸਾਰੇ ਕਰਦੇ ਹਾਂ, ਕਰਨਾ ਚਾਹੀਦਾ ਵੀ ਹੈ, ਕਿਉਂਕਿ ਜਿਹੜੇ ਘਰ ਦੇ ਜੀ, ਜਿਹੜਾ ਪਰਿਵਾਰ ਸਾਡੇ ਨਾਲ ਜੁੜਿਆ ਹੁੰਦਾ, ਜਿਹਨੇ ਸਾਡੀ ਉਮਰ ਦੇਖਣਾ ਹੁੰਦਾ, ਉਹਨਾਂ ਲਈ ਅਸੀਂ ਚੰਗਾ ਕਰਾਂਗੇ, ਪਰ ਘਰ ਲਈ ਤਾਂ ਚੰਗਾ ਕੀਤਾ ਹੀ। ਜਿਸ ਤਰ੍ਹਾਂ ਦੱਸਿਆ ਗਿਆ, ਜਗਮੋਹਨ ਕੈਨੇਡਾ, ਕੁਲਵੀਰ ਇੱਥੇ ਹੈ, ਕੁਲਵੀਰ ਖੁਦ ਜਦੋਂ ਸਰਪੰਚ ਸੀ, ਥੋੜ੍ਹਾ ਜਿਹਾ ਔਖਾ ਸਮਾਂ ਵੀ ਆਇਆ ਇਹਦੇ
ਮੈਂ ਬਹੁਤੀ ਸਿਆਸਤ ਦੀ ਗੱਲ ਨਹੀਂ ਕਰਨੀ। ਸਾਡੇ ਬਹੁਤ ਸਰਕਾਰਯੋਗ ਐਮ ਐਲ ਏ ਸਾਹਿਬ ਲਾਡੀ ਸ਼ਿਰੋਵਾਲੀਆ ਵੀ ਬੈਠੇ ਹੈ। ਮੈਂ ਉਸ ਕਾਲਜ ਪੜ੍ਹਿਆ ਗੁਰੂ ਨਾਨਕ ਨੈਸ਼ਨਲ ਕਾਲਜ 2 ਸਾਲ, ਜਿਹਨਾਂ ਦੇ ਉਹ ਮੋਢੀ ਸੀ। ਔਰ ਜੇ ਉੱਧਰ ਕਾਲਜ ਨਾ ਹੁੰਦਾ ਤਾਂ ਮੇਰੇ ਵਰਗੇ ਹਜ਼ਾਰਾਂ ਬੱਚੇ ਇਸ ਇਲਾਕੇ ਦੇ ਵਿੱਚ ਪੜ੍ਹ ਸਕਦੇ, ਕਿਉਂਕਿ ਜਲੰਧਰ ਭੇਜਣ ਤੋਂ ਘਰਦੇ ਗੁਰੇਜ਼ ਕਰਦੇ ਸੀ, ਦੂਰ ਵੀ ਸੀ ਉੱਧਰ। ਪਰ ਮੈਂ ਕਿਉਂਕਿ ਉਹ ਕਾਲਜ ਲਗਾਤਾਰ ਆਉਂਦੇ ਵੀ ਸੀਗੇ, ਸਾਡਾ ਉਹਨਾਂ ਨਾਲ ਵਿਦਿਆਰਥੀ ਦੇ ਤੌਰ 'ਤੇ ਬਹੁਤ ਸਤਿਕਾਰ ਸੀ। ਤਾਂ ਇਸ ਸਿਆਸਤ ਦੇ ਵਿੱਚ ਵੀ ਗੁਰਮੁਖ ਸਿੰਘ ਹੋਰਾਂ ਨੇ ਕੋਈ ਇਹੋ ਜਿਹੇ ਕੰਮ ਨਹੀਂ ਕੀਤੇ ਜਿਹਨਾਂ ਨਾਲ ਉਹਨਾਂ ਵੱਲ ਕੋਈ ਊਂਗ ਆਵੇ। ਜਿਸ ਜੇ ਥੋੜ੍ਹੀ ਬਹੁਤੀ ਇੱਕ ਵਾਰੀ ਮੇਰੀ ਕੁਲਵੀਰ ਸਿੰਘ ਨਾਲ ਗੱਲ ਹੋ ਰਹੀ ਸੀ, ਸਿਆਸੀ ਸਾਡੇ ਬੰਦੇ ਸਿਆਸਤ ਵਿੱਚ ਸਮਾਜ ਲਈ ਵੀ ਜਾ ਰਹੇ, ਸਾਡੇ ਬੰਦੇ ਸਿਆਸਤ ਵਿੱਚ ਆਪਣੇ ਘਰ ਭਰਨ ਲਈ ਅਤੇ ਦੂਜਿਆਂ ਨੂੰ ਖਰਾਬ ਕਰਨ ਲਈ ਜ਼ਿਆਦਾ ਜਾਂਦੇ। ਸੋ ਮੈਨੂੰ ਇਹ ਇਹ ਗੱਲ ਚੰਗੀ ਲੱਗਦੀ ਸੀ ਕਿ ਇਹ ਪਰਿਵਾਰ ਜੇ ਸਿਆਸਤ ਵੀ ਕਰ ਰਿਹਾ, ਜਿਸ ਪਾਰਟੀ ਨਾਲ ਜੁੜਿਆ ਹੋਇਆ, ਉਹਨਾਂ ਨਾਲ ਸੱਚੇ ਦਿਲੋਂ ਵੀ ਜੁੜੇ ਹੋਏ ਨੇ, ਅਤੇ ਉਹਦੇ ਵਿੱਚ ਔਖਾ ਸੌਖਾ ਸਮਾਂ ਤਾਂ ਆਉਣਾ ਹੀ ਹੁੰਦਾ। ਪਰ ਤੁਹਾਡਾ ਇਮਾਨਦਾਰੀ ਨਾਲ ਖੜ੍ਹਨਾ ਤੁਹਾਡੇ ਲਈ ਚੰਗਾ ਹੁੰਦਾ, ਉਹ ਲੋਕਾਂ ਲਈ ਵੀ ਚੰਗਾ ਹੁੰਦਾ ਜਿਹੜੇ ਤੁਹਾਡੇ ਨਾਲ ਖੜ੍ਹੇ ਨੇ। ਸੋ ਮੈਨੂੰ ਇਹਨਾਂ ਦੀ ਜਿਹੜੀ ਸੈਕੂਲਰ ਸੋਚ ਹੈ, ਗੈਰ ਫਿਰਕੂ ਸੋਚ ਹੈ ਇਸ ਪਰਿਵਾਰ ਦੀ, ਮੈਂ ਉਹਦੇ ਨਾਲ ਵੀ ਪਹਿਲੇ ਮੇਰੇ ਪਰਿਵਾਰ ਦੀ ਵੀ ਹੈ, ਮੇਰੇ ਪਿਤਾ ਜੀ ਵੀ ਇਸ ਤਰ੍ਹਾਂ ਸੀ, ਤਾਇਆ ਜੀ ਵੀ ਇਸ ਤਰ੍ਹਾਂ ਸੀ। ਸੋ ਮੈਨੂੰ ਇਹਨਾਂ ਦੇ ਇਸ ਤਰ੍ਹਾਂ ਦੇ ਸਵੱਛ ਜੀਵਨ ਬਾਰੇ, ਸੋਹਣੇ ਜੀਵਨ ਬਾਰੇ ਮੈਂ ਕਦੇ ਭਾਜੀ ਨੂੰ ਗੁਰਸਿੱਖ ਬੋਲਦਿਆਂ ਨਹੀਂ ਸੁਣਿਆ, ਕਦੇ ਕਾਲੇ ਪਿੰਡੇ ਨਹੀਂ ਸੁਣਿਆ। ਜੇ ਕੋਈ ਤਾਲੀ ਵਾਲਾ ਮਸਲਾ ਵੀ ਹੈ ਤਾਂ ਉਹਨਾਂ ਨੇ ਕਹਿਣਾ ਆਪਾਂ ਥੋੜ੍ਹੀ ਜਿਹੀ ਰੁਕ ਕੇ ਸਲਾਹ ਕਰਦੇ ਹਾਂ। ਸੋ ਇੰਨੇ ਨਿਮਰ ਬੰਦੇ, ਇੰਨੇ ਲੋਕਾਂ ਦੇ ਕੰਮ ਆਉਣ ਵਾਲੇ ਬੰਦੇ, ਇਹ ਵੀ ਦਵਾਈ ਹੈ ਕਿ ਤੁਸੀਂ ਸਾਰੇ ਦੂਰੋਂ ਨੇੜਿਓ ਇਸ ਦੁੱਖ ਦੀ ਘੜੀ ਇਸ ਪਰਿਵਾਰ ਲਈ ਆਏ ਹੋ। ਮੈਂ ਸਮਝਦਾ ਕਿ ਉਹ ਸਾਡੇ ਸਾਰਿਆਂ ਲਈ, ਇਕੱਲੇ ਪਰਿਵਾਰ ਦੇ ਜੀਆਂ ਲਈ ਨਹੀਂ, ਸਾਡੇ ਸਾਰਿਆਂ ਲਈ ਇੱਕ ਮਿਸਾਲ ਸੀ। ਪੜ੍ਹਨਾ ਲਿਖਣਾ ਇੱਕ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ, ਪੜ੍ਹ ਲਿਖ ਕੇ ਸਮਾਜ ਨੂੰ ਵਧੀਆ ਮਾਹੌਲ ਬਣਾਉਣਾ, ਪਰਿਵਾਰ ਨੂੰ ਵਧੀਆ ਮਾਹੌਲ ਦੇਣਾ, ਇਲਾਕੇ ਨੂੰ ਵਧੀਆ ਮਾਹੌਲ ਦੇਣਾ, ਇਸ ਪੱਖ ਤੋਂ ਮੈਨੂੰ ਭਾਜੀ ਬਹੁਤ ਯਾਦ ਆਉਂਦੇ ਰਹਿਣਗੇ। ਮੈਂ ਭਾਵਕ ਤੌਰ 'ਤੇ ਉਹਨਾਂ ਨਾਲ ਬਹੁਤ ਜ਼ਿਆਦਾ ਜੁੜਿਆ ਸੀ। ਇਸ ਦੁੱਖ ਦੀ ਘੜੀ ਆਪਾਂ ਸਾਰੇ ਇਕੱਠੇ ਹੋਏ ਹਾਂ, ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਹੋ ਜਿਹੀ ਪਵਿੱਤਰ ਰੂਹ, ਇਹੋ ਜਿਹੀ ਇਮਾਨਦਾਰ ਰੂਹ ਬਹੁਤ ਘੱਟ ਹੈ ਇਸ ਸਮੇਂ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਰੱਖੇ। ਤਾਂ ਸਾਨੂੰ ਸਾਰਿਆਂ ਨੂੰ ਉਸੇ ਕਿਸਮ ਦੇ ਚੰਗੇ ਕੰਮਾਂ ਲਈ ਪ੍ਰੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਸਨ ਸਤਿਕਾਰਯੋਗ ਡਾਕਟਰ ਜਸਵਿੰਦਰ ਸਿੰਘ ਜੀ ਢੋਲ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਵਧੀਆ ਕੁ ਮੇਰੇ ਜਾਣਾ ਕਹਿ ਗਿਆ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਭਾਸ਼ਾ ਵਿਭਾਗ ਦੇ ਵਿੱਚ ਇਹਨਾਂ ਨੂੰ ਯੂਨੀਵਰਸਿਟੀ ਵੱਲੋਂ ਸਨਮਾਨ ਕੀਤਾ ਜਾ ਚੁੱਕਾ। ਮੇਰੇ ਖਿਆਲ 27-28 ਕਿਤਾਬਾਂ ਇਹਨਾਂ ਦੀਆਂ ਹੱਥ ਲਿਖਤ ਹਨ। ਬਹੁਤ ਵਧੀਆ ਸੋਚ ਰੱਖਣ ਵਾਲੇ ਲਿਖਾਰੀ, ਸਮਾਜ ਨੂੰ ਸੇਧ ਦੇਣ ਵਾਲੇ ਮੇਰੇ ਸਾਥੀ ਹਨ। ਸੋ ਸਮੇਂ ਦੀ ਬਹੁਤ ਕਾਰਨਾਂ ਕਰਕੇ ਮੈਂ ਸੰਕੋਚ ਦੇ ਨਾਲ ਹੁਣ ਬਾਕੀ ਸੱਜਣਾਂ ਤੋਂ ਸਮੇਂ ਦੀ ਕਾਰਨਾਂ ਕਰਕੇ ਖਿਮਾ ਮੰਗੂੰਗਾ। ਹੁਣ ਮੈਂ ਬੇਨਤੀ ਕਰੂੰਗਾ
ਸਾਡੇ ਏਰੀਏ ਦੇ ਐਮ ਐਲ ਏ ਸਾਹਿਬ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਸਾਹਿਬ, ਜੋ ਇਸ ਟਰਮ ਦੇ ਵਿੱਚ ਐਮ ਐਲ ਏ ਬਣ ਕੇ ਆਪਣੇ ਹਲਕੇ ਦੀ ਸੇਵਾ ਕਰ ਰਹੇ ਹਨ, ਔਰ ਜੋ ਇਸ ਪਰਿਵਾਰ ਦੇ ਨਾਲ ਇਹਨਾਂ ਦਾ ਬਹੁਤ ਵਧੀਆ ਅਸਰ ਸਲੂਕ ਰਸਾਨ ਹੈ, ਐਮ ਐਲ ਏ ਸਾਹਿਬ ਲਾਡੀ ਸਾਹਿਬ ਸੰਤਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੁੜੀ ਜੁੜ ਬੈਠੇ ਗੁਰੂ ਪਿਆਰੀ ਸਾਹਿਬ ਸਿੰਘ ਜੀ ਫਤਿਹ ਸਿੰਘ ਜੀ ਕਰੀਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੇ ਆ ਚੁਰੀ ਲਿਖਿਆ ਪਿਆ ਹੁਕਮ ਕਮਾਏ ਝੱਲੇ ਆਵੇ ਨਾਨਕਾ ਸਤੇ ਉਪਜਾਏ ਦੇ ਮਹਾਂਮਹਾਤਮਾ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਾਹਿਬ ਗੁਰਮੁਖ ਸਿੰਘ ਜੀ ਟੋਪ ਸਾਹਿਬ, ਜਿਹੜੇ ਪਰਮਾਤਮਾ ਨੂੰ ਦਿੱਤੀ ਹੋਈ ਆਰਮੀ ਠੋਕ ਕੇ ਪਰਮਾਤਮਾ ਦੇ ਚਰਨਾਂ ਦੇ ਜਾਪ ਰਾਜ ਉਹਨਾਂ ਦੇ ਬੇਵਕ ਸਮੇਂ 'ਤੇ ਜਾਣ ਨਾਲ ਸਮੂਹ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਨਗਰ ਨੂੰ ਔਰ ਸਾਨੂੰ ਸਾਰਿਆਂ ਨੂੰ ਕਹਿ ਦੱਸਿਆ ਦਾ ਭਾਣਾ ਵਾਪਰਿਆ ਜਿਹੜਾ ਨਾ ਪੂਰਾ ਹੁੰਦਾ। ਮੈਂ ਪਿਛਲਾ ਸਮਾਂ ਯਾਦ ਕਰ ਰਿਹਾ ਸੀ ਬੈਠਾ, ਮੈਨੂੰ 1995-96 ਦੇ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਬੜਾ ਨਿੱਘਾ ਸੁਭਾਅ ਸੀ, ਕਦੀ ਮੈਂ ਉੱਚੀ ਨੀਂਦ ਬੋਲਦੇ ਸੁਣਿਆ ਅਤੇ ਫਿਰ ਡਿਸਟ੍ਰਿਕਟ ਕੋਆਪਰੇਟ ਬੈਂਕ ਦੇ ਜਲੰਧਰ DM ਨਿਯੁਕਤ ਹੋ ਗਏ ਔਰ ਉਦੋਂ ਇਹਨਾਂ ਨੂੰ ਕੰਮ ਕਰਦਿਆਂ ਮੈਨੂੰ ਬੜਾ ਨੇੜੇ ਹੋ ਕੇ ਦੇਖਣ ਦਾ ਮੌਕਾ ਮਿਲਿਆ। ਮੈਂ ਉਦੋਂ ਸਿਆਸਤ ਦੇ ਵਿੱਚ ਨਵਾਂ ਨਵਾਂ ਸ਼ੁਰੂਆਤ ਕੀਤੀ ਸੀ, ਬੋਰਡ ਦੇ ਵਿੱਚ ਮੇਰੇ ਚਾਚਾ ਜੀ ਚੇਅਰਮੈਨ ਸੀ, ਬੜਾ ਬੋਰਡ ਦੇ ਵਿੱਚ ਉਤਰਾਅ ਚੜਾਅ ਮੈਂ ਵੇਖਿਆ ਉਸ ਸਮੇਂ ਅਤੇ ਉਦੋਂ ਜੋ ਇਹਨਾਂ ਦੀ ਸ਼ਖਸੀਅਤ ਸੀ, ਜੋ ਇਹਨਾਂ ਦੀ ਕਾਬਲੀਅਤ ਨੇ ਉਹ ਸੰਸਥਾ ਨੂੰ ਕਾਮਯਾਬ ਕੀਤਾ, ਪ੍ਰੋਫਿਟ ਦੇ ਵਿੱਚ ਲੈ ਕੇ ਗਏ। 2004 ਦੇ ਵਿੱਚ ਉਸ ਬੈਂਕ ਨੂੰ ਨੈਸ਼ਨਲ ਅਵਾਰਡ ਮਿਲਿਆ ਇਹਨਾਂ ਦੀ ਮਿਹਨਤ ਸਦਕਾ। 72 ਬ੍ਰਾਂਚਾਂ ਕੋਆਪਰੇਟ ਬੈਂਕ ਦੀਆਂ, ਬਹੁਤ ਵੱਡਾ ਅਦਾਰਾ ਕੋਆਪਰੇਟ ਅਦਾਰਾ ਔਰ ਉਸ ਤੋਂ ਬਾਅਦ ਸਾਡੀ ਬੈਂਕ ਨੂੰ ਗ੍ਰਹਿਣ ਹੀ ਲੱਗ ਗਿਆ। ਅਜੇਦਾਰ ਸਾਹਿਬ ਵੀ MD ਰਹਿ ਗਿਆ ਪਰ ਬੈਂਕ ਦਾ ਬਹੁਤ ਸਾਡਾ ਨੁਕਸਾਨ ਹੋਇਆ। ਮੈਨੂੰ ਕੱਲ੍ਹ JR ਸਾਹਿਬ ਨਾਲ ਬੈਠਣ ਦਾ ਮੌਕਾ ਮਿਲਿਆ, ਡਿਸਕਸ਼ਨ ਚੱਲਦੀ ਸੀ ਵੀ ਇੱਕ ਇਹ ਜਿਹੜਾ ਅਦਾਰਾ ਬਹੁਤ ਵੱਡਾ ਅਦਾਰਾ, ਕਿਉਂ ਨਾ ਇਹਨੂੰ ਕਿੱਥੇ ਢੰਗ ਨਾਲ ਆਪਾਂ ਪ੍ਰਫੁੱਲਿਤ ਕਰ ਸਕੀਏ, ਸੋਸਾਇਟੀਜ਼ ਜਿਹੜੀਆਂ ਸਾਡੀਆਂ ਡਿਫਾਲਟਰ ਹੋ ਰਹੀਆਂ, ਸਾਡੇ ਛੋਟੇ ਜ਼ਿਮੀਦਾਰ ਨੂੰ ਕਿੱਦਾਂ ਉੱਥੋਂ ਰੁਜ਼ਗਾਰ ਮਿਲੇ, ਕਿੱਦਾਂ ਉਹਨਾਂ ਨੂੰ ਸਾਧਨ ਪ੍ਰੋਵਾਈਡ ਕਰਾ ਪਾਈਏ, ਜੋ ਹਾਲਾਤ ਹੈ ਅੱਜ ਦੇ ਸਮੇਂ ਦੀ ਬੜੀਆਂ ਗੱਲ ਡਿਸਕਸ਼ਨ ਹੋਈ। ਉਸ ਤੋਂ ਬਾਅਦ ਮੇਰੇ ਕੋਲ ਡਿਸਟ੍ਰਿਕਟ ਮੈਨੇਜਰ ਪੱਟਾ ਸਾਹਿਬ ਆ ਗਏ, ਗੱਲ ਸਰ ਗੁਰਮੁਖ ਸਿੰਘ ਤੋਂ ਢੁੱਕਦੀ ਆ ਤਾਂ ਮੈਂ ਗੱਲ ਕਰਨੀ ਚਾਹੁੰਦਾ। ਸ਼ਾਮ ਨੂੰ ਉਹ ਮਿਲਣ ਆ ਗਏ ਅਤੇ ਮੈਂ ਉਹਨਾਂ ਨੂੰ ਬੈਂਕ ਬਾਰੇ ਫਿਰ ਪੁੱਛਣ ਲੱਗ ਪਿਆ ਕਿ ਬੈਂਕ ਦੇ ਹਾਲਾਤ ਕੀ ਆ। ਉਹ ਕਹਿੰਦੇ ਜਿੰਨਾ ਕੰਮ ਹੋਣਾ ਚਾਹੀਦਾ ਸੀ ਨਹੀਂ ਹੋ ਰਿਹਾ, ਜੋ ਇਹਨਾਂ ਦੀ ਗੱਲ ਚੱਲੀ ਗੱਲ ਉੱਥੇ ਬਹੁਤ ਕੱਲ੍ਹ ਅਫਸੋਸ ਕਰਕੇ ਗਏ ਸੀ ਇੱਕ ਪਰਿਵਾਰ ਦੇ ਨਾਲ ਅਤੇ ਸ਼ਾਮ ਨੂੰ ਮੇਰੇ ਕੋਲ ਆ ਗਏ।
ਗੱਲ ਚੱਲ ਪਈ ਫਿਰ ਕਿ ਜੋ ਇਹਨਾਂ ਦੇ ਸਮੇਂ ਬੈਂਕਾਂ ਚੱਲੀਆਂ ਪਰ ਅੱਜ ਹਾਲਾਤ ਮਾੜੇ ਆ। ਤੇ ਮੈਨੂੰ ਕਹਿੰਦੇ ਫਿਰ ਵੀ ਅਸੀਂ ਮਿਹਨਤ ਕੀਤੀ ਤੇ ਸਾਡੀ 5 ਕਰੋੜ 60 ਲੱਖ ਰੁਪਇਆ ਪ੍ਰੋਫਿਟ ਗਈ ਇਸ ਸਾਲ ਬੈਂਕ। ਸੋ ਇਸ ਕਰਕੇ ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਨੇ ਉਹ ਸੰਸਥਾ ਨੂੰ ਕਾਮਯਾਬ ਕਰ ਲਈ ਇੱਦਾਂ ਦੇ ਲੋਕਾਂ ਨੂੰ ਅੱਗੇ ਆਉਣਾ। ਸਰ ਗੁਰਮੁਖ ਸਿੰਘ ਜੀ ਨੂੰ ਐਵੇਂ ਨਹੀਂ ਕੋਪਰੇਟ ਅਦਾਰੇ ਦੇ ਥੰਮ ਗਿਆ ਜਾਂਦਾ ਸੀ। ਇਹ ਬੜੀ ਲੋਕ ਅਗਵਾਈ ਕਰਦੇ ਸੀ, ਬੜਾ ਇਹਨਾਂ ਨੇ ਦ੍ਰਿੜ ਇਰਾਦੇ ਨਾਲ ਜਿਹੜੇ ਵੀ ਫੈਸਲੇ ਲਏ ਕਦੇ ਘਬਰਾਏ ਨਹੀਂ ਸੀ। ਇਹ ਚੰਗੀ ਸੋਚ ਲੈ ਕੇ ਅੱਗੇ ਚੱਲ ਰਹੇ ਸੀ। ਅੱਜ ਬਹੁਤ ਕਮੀਆਂ ਆ ਗਈਆਂ ਸਿਸਟਮ ਦੇ ਵਿੱਚ ਵੀ, ਸਾਡੇ ਵੀ ਆ ਗਈਆਂ। ਸੋ ਅੱਜ ਸੱਚੀ ਸੁੱਚੀ ਸੰਦਾਲੀ ਉਹਨਾਂ ਨੂੰ ਇਹੋ ਹੀ ਆ, ਜੋ ਚੰਗੀ ਸੋਚ ਨੂੰ ਬਣਾ ਕੇ ਅਸੀਂ ਚੰਗੇ ਰਸਤੇ 'ਤੇ ਚੱਲਣ ਦੀ ਕੋਸ਼ਿਸ਼ ਕਰਕੇ ਇਹਨਾਂ ਦਾ ਦੱਸਿਆ ਹੋਇਆ ਰਸਤਾ ਜਿਹੜਾ ਫੜ ਕੇ ਚੱਲੀਏ, ਨਿਰਭਰ ਸਮਾਜ ਉੱਚੀਆਂ ਬੁਲੰਦੀਆਂ ਦੀ। ਜਦੋਂ ਮੈਂ ਪਰਿਵਾਰ ਦੀ ਗੱਲ ਕਰਾਂ, ਮੇਰੇ ਦੋਨੇ ਜੀ ਸਰ ਕੁਲਬੀਰ ਸਿੰਘ ਜੀ, ਸਰ ਜਗਮੋਹਨ ਸਿੰਘ ਜੀ, ਸਾਡੀਆਂ ਦੋਨੇ ਭੈਣਾਂ, ਇਹਨਾਂ 'ਚ ਵੀ ਉਹੀ ਗੁਣ। ਚਾਹੇ ਸਰ ਜਗਮੋਹਨ ਸਿੰਘ ਜੀ ਵਿਦੇਸ਼ ਚਲੇ ਗਏ, ਕੁਲਬੀਰ ਸਿੰਘ ਜੀ ਨੇ ਕਦੀ ਉਹ ਜੋ ਬਜ਼ੁਰਗਾਂ ਨੇ ਉਹ ਸੰਸਕਾਰ ਦਿੱਤੇ, ਕਦੀ ਇਹਨੇ ਆਪਣੀ ਦੁਕਾਨ ਨਹੀਂ ਵੇਖੀ, ਆਪਣੇ ਕਾਰੋਬਾਰ ਨੂੰ ਨਹੀਂ ਦੇਖਿਆ। ਕੋਈ ਗਰੀਬ ਲੋਕ ਆ ਜਾਵੇ ਉਹਦੇ ਨਾਲ, ਚਾਹੇ ਬੱਸ 'ਤੇ ਚੜ੍ਹ ਕੇ ਚਲਾ ਜਾਵੇ, ਚਾਹੇ ਮੋਟਰਸਾਈਕਲ 'ਤੇ ਬੈਠ ਕੇ ਚਲਾ ਜਾਵੇ, ਇਹਨੇ ਜਾ ਕੇ ਉਹਦੀ ਸੱਚੇ ਮਨ ਨਾਲ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹਮੇਸ਼ਾ, ਔਰ ਹਰ ਮਿਸ਼ਨ 'ਚ ਉਹ ਕਾਮਯਾਬ ਵੀ ਹੋਇਆ। ਇਹ ਸਾਰ ਗੁਰਮੁਖ ਸਿੰਘ ਹੋਣਾ ਦੀ, ਸਾਡੇ ਬਜ਼ੁਰਗਾਂ ਦੀ ਜਿਹੜੀ ਗੁਰਤੀ, ਉਹਨਾਂ ਦੇ ਦਿੱਤੇ ਹੋਏ ਸੰਸਕਾਰ, ਇਸ ਪਰਿਵਾਰ ਨੂੰ ਜਿਹੜਾ ਅੱਜ ਤੁਸੀਂ ਸਾਰੇ ਲੋਕ ਐਡੀ ਵੱਡੀ ਤਾਦਾਦ 'ਚ ਆਏ ਹਾਂ, ਇਹ ਉਹਨਾਂ ਦੀ ਜਿਹੜਾ ਇੱਕ ਸਾਨੂੰ ਪਿਆਰ ਵੰਡਿਆ, ਉਹਨਾਂ ਨੇ ਸਾਨੂੰ ਜੋ ਇੱਕ ਸਾਂਝ ਪਾ ਕੇ ਗਏ ਸਾਡੇ ਪਰਿਵਾਰਾਂ ਨਾਲ ਸਾਰਿਆਂ ਨਾਲ, ਇਹ ਪਰਮਾਤਮਾ ਅੱਜ ਤੁਸੀਂ ਉਸ ਪਰਿਵਾਰ ਦੀ ਦੁੱਖ ਦੀ ਘੜੀ ਦੇ ਵਿੱਚ ਵੀ ਹੋਏ ਆ, ਪਰਮਾਤਮਾ ਦਾ ਆਸ਼ੀਰਵਾਦ ਅਤੇ ਸੰਗਤ ਦਾ ਪਿਆਰ ਹੋਵੇ ਅਤੇ ਦੁੱਖ 'ਚੋਂ ਬਾਹਰ ਆਪਾਂ ਉੱਭਰ ਸਕੀਏ। ਅਤੇ ਅੱਜ ਆਪਾਂ ਸਿਆਣਿਆਂ ਨੇ ਕਿਹਾ, ਜਦੋਂ ਖੁਸ਼ੀ ਵੇਲੇ ਇਕੱਠੇ ਹੋਈਏ ਤਾਂ ਖੁਸ਼ੀ ਵੱਧਦੀ, ਜਦੋਂ ਦੁੱਖ ਵੇਲੇ ਇਕੱਠੇ ਹੋਈਏ ਤਾਂ ਦੁੱਖ ਘਟਦਾ। ਅੱਜ ਸਾਰੇ ਆਪਾਂ ਢੋਕ ਪਰਿਵਾਰ ਦਾ ਦੁੱਖ ਘਟਾਉਣ ਲਈ ਇਕੱਤਰ ਹੋਏ ਹਾਂ, ਔਰ ਜਿੱਥੇ ਸਰ ਕੁਲਬੀਰ ਸਿੰਘ ਜੀ ਨੂੰ, ਸਰ ਜਗਮੋਹਨ ਸਿੰਘ ਜੀ ਨੂੰ, ਸਾਡੇ ਮਾਤਾ ਜੀ ਨੂੰ, ਸਾਡੀਆਂ ਦੋਨਾਂ ਭੈਣਾਂ ਨੂੰ ਘਾਟਾ ਪਿਆ, ਮੈਂ ਸਮਝਦਾ ਨਿੱਜੀ ਤੌਰ 'ਤੇ ਮੈਨੂੰ ਵੀ ਬਹੁਤ ਵੱਡਾ ਘਾਟਾ, ਕਿਉਂਕਿ ਮੈਂ ਬਹੁਤ ਉਹਨਾਂ ਕੋਲ ਕਈ ਗਾਈਡਲਾਈਨਸ ਲੈ ਕੇ ਚੱਲਦਾ ਸੀ, ਔਰ ਬੜੀ ਚੰਗੀ ਸੋਚ ਨਾਲ ਉਹ ਸਲਾਹ ਦਿੰਦੇ ਸੀ। ਸੋ ਅਸੀਂ ਅੱਜ ਚੰਗੀ ਸੋਚ ਤੋਂ ਵਾਂਝੇ ਹੋ ਗਏ। ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨਾਂ 'ਚ ਭਾਈ ਸਾਹਿਬ ਨੇ ਅਰਦਾਸ ਕੀਤੀ, ਅਸੀਂ ਤਾਂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰ ਸਕਦੇ, ਸੱਚੇ ਪਾਤਸ਼ਾਹ ਪਰਮਾਤਮਾ ਸਾਡੇ ਸਤਿਕਾਰਯੋਗ ਬਜ਼ੁਰਗਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ਿਓ, ਸਾਨੂੰ ਸਾਰਿਆਂ ਪਰਿਵਾਰਾਂ ਨੂੰ ਇਹ ਭਾਣਾ ਮੰਨਣ ਦਾ ਫਲ ਬਖਸ਼ਿਓ, ਔਰ ਸਾਰੇ ਪਰਿਵਾਰ 'ਤੇ ਆਉਣ ਵਾਲਾ ਸਮਾਂ ਮੇਰਾ ਵਾਲਾ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ, ਇਹ ਪਰਿਵਾਰ ਦਹੀਂ ਦੁੱਗਣੀ ਪਰਿਵਾਰ 'ਚ ਆਪਣੀ ਤਰੱਕੀ ਕਰੇ, ਔਰ ਉਹਨਾਂ ਦਾ ਨਾਂ ਰਹਿੰਦੀ ਦੁਨੀਆਂ ਤੱਕ, ਉਹਨਾਂ ਦੇ ਬੱਚੇ ਆਪਣੇ ਬਾਪ ਦਾ ਨਾਂ ਜਿੰਦਾ ਰੱਖਣ, ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਦੇ ਰਹਿਣ। ਇੰਨਾ ਕੁਛ ਕਹਿੰਦਾ ਹੋਇਆ ਸਾਰੀ ਸੰਗਤ ਤੋਂ ਖੇਮਾ ਦਾ ਜਾਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨਮ ਸਵਾਰ ਦਰਗੇ ਚੱਲਿਆ,
ਸੱਚੀ ਦਰਗਹਿ ਜਾਏ ਸੱਚਾ ਪਿੜ ਮੰਨਿਆ। ਜਿਵੇਂ ਕਿ ਅੰਕਲ ਜੀ ਹੋਣਾ ਦਾ ਨਾਮ ਹੀ ਗੁਰਮਤੀ, ਔਰ ਵਿਅਕਤੀਗਤ ਤੌਰ 'ਤੇ ਵੀ ਉਹ ਇੱਕ ਗੁਰਮੁਖ ਰੂਹ ਸਨ। ਇਸ ਮਹਾਂਵਾਕ ਅਨੁਸਾਰ ਮੈਂ ਸਮਝਾਂ ਕਿ ਗੁਰੂ ਮਹਾਰਾਜ ਜੀ ਜ਼ਰੂਰ ਉਹਨਾਂ ਨੂੰ ਵਧੀਆ ਹੀ ਤਾਂ ਦੇ ਵਿੱਚ ਅਕਾਲ ਪੁਰਖ ਦਾ ਚਰਨਾਂ 'ਚ ਨਿਵਾਸ ਕਰਦੇ। ਦਿਮਾਗ ਚਲਾਉਂਦੀ ਆ ਗੱਲ, ਇਲਾਕੇ ਦੇ ਵਿੱਚ ਪਿੰਡ ਦੇ ਵਿੱਚ ਕਿਤੇ ਕੋਈ ਖੁਸ਼ੀ ਦਾ ਕਿਤੇ ਕੋਈ ਗਮੀ ਦਾ ਪ੍ਰੋਗਰਾਮ ਹੋਣਾ ਤਾਂ ਉਹਨਾਂ ਨੇ ਸਾਰਿਆਂ ਤੋਂ ਪਹਿਲਾਂ ਡਰ ਕੇ ਉੱਥੇ ਬਰਾਂਡਾ ਹੋਣਾ। ਔਰ ਕਈ ਵਾਰ ਪਰਿਵਾਰਾਂ ਦੇ ਵਿੱਚ ਸੁਖਮੀ ਸਾਹਿਬ ਦਾ ਜਦੋਂ ਪਾਠ ਆਰੰਭ ਹੋਣਾ ਤਾਂ ਪਾਠੀ ਸਾਹਿਬ ਗੁਰਾਂ ਨੇ ਟਾਈਮ ਲਾ ਕੇ ਖੁਦ ਸੁਖਮੀ ਸਾਹਿਬ ਦਾ ਪਾਠ ਉਹਨਾਂ ਪਰਿਵਾਰਾਂ ਦੇ ਘਰਾਂ 'ਚ ਜਾ ਕੇ ਖੁਦ ਪਾਠ ਕਰ ਦਿੰਦੇ ਹੁੰਦੇ ਸਨ। ਸੋ ਬਹੁਤ ਹੀ ਗੁਰਮੁਖ ਸ਼ਖਸੀਅਤ ਦੇ ਮਾਲਕ ਸਨ। ਸੋ ਹੁਣ ਮੈਂ ਸਮੇਂ ਦੀ ਘਾਟ ਦੇ ਮੁਤਾਬਕ ਕੁਛ ਨਾਮਵਾਰ ਸ਼ਖਸੀਅਤਾਂ ਜੋ ਹਾਜ਼ਰ ਹਨ ਉਹਨਾਂ ਤੋਂ ਮੈਂ ਖਿਮਾ ਮੰਗਣੀ ਹਾਂ। ਸਰਦਾਰ ਤਜਿੰਦਰ ਸਿੰਘ ਜੀ ਰਾਮਪੁਰ ਸਾਹਿਬ, ਡਾਕਟਰ ਅਮਰਜੀਤ ਸਿੰਘ ਜੀ ਅਕਾਲੀ ਨੇਤਾ ਮਹਿਰਪੁਰ ਤੋਂ, ਸਰਦਾਰ ਅਮਰਜੀਤ ਸਿੰਘ ਜੀ ਸਹੁਰ ਕੇਰਨ ਸਾਹਿਬ, ਐਸ ਕੇ ਕਰੀਲ ਜਨਰਲ ਮੈਨੇਜਰ ਸ਼ੂਗਰ ਮਿਲ ਸਾਹਿਬ, ਸਰਦਾਰ ਜਗਜਿੰਦਰ ਸਿੰਘ ਜੀ ਮਹਿਰਪੁਰ ਟੋਰਡ ਬੈਂਕ, ਸਰਦਾਰ ਗੁਲਜਾਰ ਸਿੰਘ ਜੀ ਚੇਅਰਮੈਨ ਸਾਹਿਬ ਸ਼ਾਹਪੁਰ ਤੋਂ, ਸਰਦਾਰ ਹਰਦੇਵ ਸਿੰਘ ਜੀ ਪੀਟਾ ਜੀ ਪ੍ਰਧਾਨ ਸਾਹਿਬ ਕਾਂਗਰਸ ਸ਼ਾਹਪੁਰ ਤੋਂ ਜੋ ਬਿਲੋਂਗ ਕਰਦੇ ਹਨ, ਸਰਦਾਰ ਜਸਵੰਤ ਸਿੰਘ ਜੀ ਜੁਸਮਨ ਐਕਸ ਮੈਂਬਰ ਜ਼ਿਲ੍ਹਾ ਪਰਿਸ਼ਦ। ਸੋ ਇਹਨਾਂ ਤੋਂ ਇਲਾਵਾ ਹੋਰ ਵੀ ਨਾਮਵਰ ਸ਼ਖਸੀਅਤਾਂ ਇਸ ਪੰਡਾਲ ਵਿੱਚ ਹਾਜ਼ਰ ਹਨ, ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਿਆ। ਇਹਨਾਂ ਸਾਰੇ ਹੀ ਵੀਰਾਂ ਤੋਂ ਮੈਂ ਖਿਮਾ ਮੰਗਦਾ ਹਾਂ। ਹੁਣ ਮੈਂ ਬਹੁਤ ਹੀ ਆਦਰ ਅਤੇ ਸਤਿਕਾਰ ਸਹਿਤ ਬੇਨਤੀ ਕਰਾਂਗਾ ਸਰਦਾਰ ਮਨਿੰਦਰ ਸਿੰਘ ਜੀ, ਕੇ ਪੀ ਸਾਹਿਬ, ਐਕਸ ਮੰਤਰੀ ਸਾਹਿਬ, ਆਲ ਇੰਡੀਆ ਕਮੇਟੀ ਮੈਂਬਰ ਜੋ ਇਸ ਪਰਿਵਾਰ ਦੇ ਨਾਲ ਇਹਨਾਂ ਦਾ ਬਹੁਤ ਹੀ ਗੂੜਾ ਰਿਸ਼ਤਾ ਹੈ। ਮੈਂ ਸਮਝਾਂ ਕਿ ਕੁਲਵੀਰ ਸਿੰਘ ਇਹਨਾਂ ਨੂੰ ਜਿੱਦਾਂ ਇਹ ਆਪਣੇ ਬੇੜੇ ਸਮਝਦੇ ਸਨ ਉਸੇ ਤਰ੍ਹਾਂ ਹੀ ਇਹਨਾਂ ਨੂੰ ਮਾਨ ਸਨਮਾਨ ਦਿੰਦੇ ਸਨ। ਕਈ ਵਾਰ ਮੈਨੂੰ ਵੀ ਇਹਨਾਂ ਦੇ ਗ੍ਰਹਿ ਹੋ ਕੇ ਜਾਣ ਦਾ ਮੌਕਾ ਮਿਲਿਆ, ਔਰ ਜਿੱਦਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਸਨ ਉਸੇ ਤਰ੍ਹਾਂ ਹੀ ਸਰਦਾਰ ਕੁਲਵੀਰ ਸਿੰਘ ਦੇ ਨਾਲ ਇਹਨਾਂ ਦਾ ਰਿਸ਼ਤਾ। ਸੋ ਮੈਂ ਬੇਨਤੀ ਕਰੂੰਗਾ ਕੇ ਪੀ ਸਾਹਿਬ ਨੂੰ ਕਿ ਉਹ ਵੀ ਅੰਕਲ ਜੀ ਦੇ ਪ੍ਰਤੀ ਸ਼ਰਧਾ ਦੇ ਫੁੱਲ ਭੇਟ ਕਰਨ। ਕੇ ਪੀ ਸਾਹਿਬ ਪਵਿੱਤਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੁਖ ਸਿੰਘ ਜੀ, ਜਿਹੜੇ ਕਿ ਕੁਝ ਦਿਨ ਪਹਿਲਾਂ ਇਹ ਆਪਣੀ ਜੀਵਨ ਯਾਤਰਾ ਪੂਰੀ ਕਰਕੇ ਪ੍ਰਲੋਕ ਤੋਂ ਆ ਗਏ, ਉਹਨਾਂ ਦੀ ਅੰਤਮ ਅਰਦਾਸ ਵਿੱਚ ਆਪਾਂ ਜੁੜ ਕੇ ਬੈਠੇ ਹਾਂ। ਜਿਹਨਾਂ ਜਿਹਨਾਂ ਕਿਸੇ ਦੇ ਨਾਲ ਪਿਆਰ ਹੁੰਦਾ, ਜਿਹਨੇ ਜਿਹਨਾਂ ਮੇਲ ਮਿਲਾਪ ਹੁੰਦਾ, ਉਹਨਾਂ ਉਹਨਾਂ ਉਸ ਵਿਅਕਤੀ ਦੇ ਜਾਣ ਦਾ ਦੁੱਖ ਅਫਸੋਸ ਹੁੰਦਾ। ਰਾਜੀ ਸ਼ੇਰੋਵਾਲੀਆ ਜੀ ਐਮ ਐਲ ਏ ਸਾਹਿਬ ਨੇ
ਇਸ ਪਰਿਵਾਰ ਦੇ ਨਾਲ ਨਿਰਤਰ ਮੇਰੀ ਔਰ ਮੇਰੇ ਪਰਿਵਾਰ ਦੇ ਵੀ ਇਸ ਪਰਿਵਾਰ ਨਾਲ ਬਹੁਤ ਦੇਰ ਤੋਂ ਸਾਂਝ, ਕਿਉਂਕਿ ਜਦੋਂ ਸਰਦਾਰ ਗੁਰਦੁਖ ਸਿੰਘ ਸੈਂਟੋ ਕੋਪਰੇਟ ਬੈਂਕ ਦੇ ਵਿੱਚ ਸੀ ਅਤੇ ਏ ਪੀ ਟੇਲਰ ਅਤੇ ਸੈਂਟੋ ਕੋਪਰੇਟ ਬੈਂਕ ਬਹੁਤ ਲਾਗੇ ਲਾਗੇ ਹੁੰਦੀਆਂ ਨੇ ਅਤੇ ਬਹੁਤਾ ਸਮਾਂ ਜਿਹੜਾ ਵੀ ਸੈਂਟੋ ਕੋਪਰੇਟਿਵ ਬੈਂਕ ਦੇ ਜਾਂ ਹੋਰ ਜਿਹੜੇ ਨੇਤਾ ਲੋਕ ਹੁੰਦੇ ਸੀ ਜਦੋਂ ਉੱਥੇ ਇਕੱਠੇ ਹੁੰਦੇ ਸੀ ਅਤੇ ਉਹ ਮੇਰੇ ਪਿਤਾ ਜੀ ਕੋਲ ਆ ਜਾਂਦੇ ਹੁੰਦੇ ਸੀ ਉੱਥੇ, ਉਸ ਵੇਲੇ ਦੀ ਸਿਆਸਤ ਅਤੇ ਅੱਜ ਦੀ ਸਿਆਸਤ ਖਾਸ ਤੌਰ ਦੇ ਉੱਤੇ ਜਿਹੜਾ ਕੋਪਰੇਟਿਵ ਮਹਿਕਮਾ ਹੈ ਉਹਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਲਾਡੀ ਜੀ ਨੇ ਕੀਤਾ ਸੈਂਟਰ ਜਾ ਕੇ, ਪੰਜਾਬ ਸਾਡਾ ਖੇਤੀਬਾੜੀ ਪ੍ਰਧਾਨ ਸੂਬਾ ਹੈ ਔਰ ਕੋਪਰੇਟਿਵ ਜਿਹੜੀ ਲਹਿਰ ਹੈ, ਕੋਪਰੇਟਿਵ ਮੂਵਮੈਂਟ ਹੈ, ਇਹ ਕਿਸਾਨਾਂ ਦੀ ਕਿਸੇ ਵੇਲੇ ਬੈਕਬੋਨ ਰਹੀ ਹੈ। ਹਰ ਤਰੀਕੇ ਦੇ ਨਾਲ ਕਿਸਾਨੀ ਨੂੰ ਉੱਪਰ ਚੁੱਕਣ ਵਾਸਤੇ ਕਰਜ਼ੇ ਦੇਣੇ, ਪੇਮੈਂਟ ਦੇਣੇ, ਹਰ ਚੀਜ਼ ਦੇਣੀ, ਖਾਦਾਂ ਦੇਣੀਆਂ, ਉਹ ਸਿਸਟਮ ਜਿਹੜਾ ਹੁਣ ਉੱਦਾਂ ਦਾ ਨਜ਼ਰ ਨਹੀਂ ਆ ਰਿਹਾ ਅਤੇ ਥੋੜ੍ਹੀ ਕੁਛ ਚੇਂਜਿਸ ਦੀ ਮੈਂ ਸਮਝਦਾ ਲੋੜ ਆ ਕਿ ਅਸੀਂ ਕੋਪਰੇਟਿਵ ਨੂੰ ਸਮਝੀਏ ਜਿੱਦਾਂ ਸਰਦਾਰ ਗੁਰਮੁਖ ਸਿੰਘ ਉਹਨਾਂ ਨੇ ਚਲਾਇਆ। ਯਾਦ ਇੱਦਾਂ ਦੇ ਬੰਦੇ ਹੌਲੀ ਹੌਲੀ ਉੱਪਰ ਚਲੇ ਗਏ, ਸਾਡੇ ਕੋਲ ਰੁਖਸਤ ਹੋ ਗਏ ਜਾਂ ਫਿਰ ਕੋਈ ਨਵੀਂ ਸੋਚ ਦੀ ਸਾਡੇ ਘਾਟ ਆ, ਕਿਉਂਕਿ ਜਦੋਂ ਪੁਰਾਣਾ ਬੰਦਾ ਚਲੇ ਜਾਂਦਾ ਨਵਾਂ ਆ ਜਾਂਦਾ ਉਹ ਜਿਹੜੀ ਲੀਹ ਆ ਉਹ ਅੱਗੇ ਤੋਂ ਵੀ ਬੜੀ ਜ਼ਰੂਰੀ ਹੁੰਦੀ ਹੈ। ਅੱਜ ਪੰਜਾਬ ਜਿਹੜਾ ਕੋਪਰੇਟਿਵ ਦਾ ਡਿਪਾਰਟਮੈਂਟ ਜਿਹੜਾ ਸਾਡਾ ਕੋਪਰੇਟਿਵ ਸਿਸਟਮ ਹੈ ਜਿਹੜਾ ਉਹ ਇੰਨਾ ਵਧੀਆ ਨਹੀਂ ਜਿੰਨਾ ਮਹਾਰਾਸ਼ਟਰ, ਗੁਜਰਾਤ ਜਾਂ ਹੋਰ ਦੀਗਰ ਸੂਬਿਆਂ ਦੇ ਵਿੱਚ ਹੈ। ਤੋ ਇਹਨਾਂ ਦੀ ਜਿੰਨੀ ਦੇਰ ਇਹਨਾਂ ਨੇ ਚਲਾਇਆ ਪੰਜਾਬ ਨੰਬਰ ਵਨ ਸੂਬਾ ਰਿਹਾ ਔਰ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਮੈਂ ਸਮਝਦਾ ਕਿ ਜੋ ਪਰਿਵਾਰ ਨੂੰ ਬਹੁਤ ਵੱਡਾ ਤਣਾਅ ਪੈਦਾ ਹੋਇਆ ਤਾਂ ਕੁਲਵੀਰ ਸਿੰਘ ਹੋਣੀ ਸਾਡੇ ਸਰਪੰਚ ਸਾਹਿਬ, ਮੈਨੂੰ ਯਾਦ ਹੈ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਸਭ ਤੋਂ ਪਹਿਲਾਂ ਸਵੇਰੇ ਜਾਂ ਟੈਲੀਫੋਨ ਉਹਨਾਂ ਨੇ ਆਪ ਆਉਣਾ ਕਿ ਆਹ ਪਿੰਡਾਂ ਨੂੰ ਆ ਅਸੀਂ ਪੈਸੇ ਦੇਣੇ ਆ, ਕਰਨੇ ਆ ਇਸ ਪਿੰਡ ਦੇ ਵਿੱਚ ਵੀ ਕਰਨੇ ਆ, ਮਹਿਲਪੁਰ ਦੇ ਵਿੱਚ ਵੀ ਕਰਨੇ, ਜਿੱਥੇ ਜਿੱਥੇ ਇਹਨਾਂ ਦਾ ਸੀਗਾ ਅਤੇ ਇਹਨਾਂ ਨੇ ਬੜੀ ਹਿੰਮਤ ਦੇ ਨਾਲ ਜਿਹੜੇ ਆ ਉਹ ਇਲਾਕੇ ਦਾ ਵਿਕਾਸ ਜਿਹੜਾ ਕੀਤਾ ਕਰਾਇਆ। ਇੱਕ ਅਗਾਂਹ ਵੱਲੋਂ ਸੋਚ ਹੈ, ਬੜੇ ਨੌਜਵਾਨ ਸਾਡੇ ਸਾਥੀ ਹੈ ਔਰ ਹਮੇਸ਼ਾ ਹੀ ਪਾਰਟੀ ਨਾਲ ਸਮਰਪਿਤ ਗਿਆ ਔਰ ਇੱਦਾਂ ਦੇ ਜਿਹੜੇ ਨੌਜਵਾਨ ਹੁੰਦੇ ਆ ਮੈਨੂੰ ਲੱਗਦਾ ਕਿ ਇਹ ਇਹਨਾਂ ਦੀ ਜਿਹੜੀ ਇਹਦਾ ਪ੍ਰਤੀ ਸੋਚ ਹੈ ਉਹਨਾਂ ਨੂੰ ਅੱਗੇ ਤੋੜਿਆ ਇਹਨਾਂ ਨੇ, ਜਿੱਦਾਂ ਸਰਦਾਰ ਗੁਰਮੁਖ ਸਿੰਘ ਹੋਣੀ ਸੋਚ ਰੱਖਦੇ ਸੀ ਉੱਦਾਂ ਦੀ ਸੋਚ ਇਹਨਾਂ ਦੇ ਵਿੱਚ ਹੈ। ਤੋ ਉਹਨਾਂ ਦਾ ਨਾਂ ਹੀ ਗੁਰਮੁਖ ਸੀ, ਰਾਮ ਗੁਰਮੁਖ ਸੀ, ਜਿੱਥੇ ਉਹ ਸੇਵਾ ਕੀਤੀ ਉਹਨਾਂ ਨੇ ਪਰਮਾਤਮਾ ਦੇ ਨਾਲ ਵੀ ਆਪਣੇ ਆਪ ਨੂੰ ਜੋੜਿਆ, ਕਿਉਂਕਿ ਅੰਤ ਸਮੇਂ ਜਦੋਂ ਪਰਮਾਤਮਾ ਕੋਲ ਜਾਣਾ ਅਤੇ ਉੱਥੇ ਫਿਰ ਸਾਨੂੰ ਇਹ ਦੱਸਿਆ ਜਾਂਦਾ ਕਿ ਉੱਥੇ ਆਹ ਚੀਜ਼ਾਂ ਜਿਹੜੀਆਂ ਦੁਨਿਆਵੀ ਚੀਜ਼ਾਂ ਦਾ ਫੈਸਲਾ ਨਹੀਂ ਹੁੰਦਾ, ਉੱਥੇ ਉਹ ਫੈਸਲਾ ਹੋਣਾ ਕਿ ਤੁਸੀਂ ਧਰਮ ਕਿੰਨਾ ਕਮਾਇਆ, ਨਾਮ ਕਿੰਨਾ ਕਮਾਇਆ, ਸੇਵਾ ਕਿੰਨੀ ਕੀਤੀ ਹੈ। ਤੋ ਜਿਸ ਤਰੀਕੇ ਨੇ ਇਹਨਾਂ ਨੇ ਸੇਵਾ ਕੀਤੀ, ਰੱਬ ਦਾ ਨਾਂ ਲਿਆ, ਅਕਾਲ ਪੁਰਖ ਦੇ ਨਾਲ ਜੁੜੇ ਰਹੇ ਆ, ਸਾਨੂੰ ਇਹ ਪੂਰੀ ਆਸ ਹੈ ਕਿ ਉਹ ਆਪਣਾ ਜੀਵਨ ਜਿਹੜਾ ਸਫਲ ਕਰਕੇ ਗਏ ਆ। ਚਲੇ ਸਾਹਮਣੇ ਜਾਣਾ ਜੋ ਆਇਆ ਸਰ ਚਾਂਸੀ ਸਾਹਿਬ ਕੋਲ ਆਈ ਵਾਰੀ, ਇੱਥੇ ਵੱਡੇ ਵੱਡੇ ਮਹਾਂਪੁਰਸ਼ ਰਾਜੇ ਮਹਾਰਾਜੇ ਹਰ ਕੋਈ ਵਿਅਕਤੀ ਇੱਥੇ ਸਦੀਪ ਕਾਲ ਲਈ ਰਹਿੰਦਾ ਨਹੀਂ ਹੈ, ਲੇਕਿਨ ਜਿਹੜੇ ਚੰਗੇ ਕੰਮ ਕਰਦੇ ਉਹਦਾ ਨਾਂ ਜਿਹੜਾ ਬਹੁਤ ਲੰਬਾ ਸਮਾਂ ਰਹਿੰਦਾ, ਜਿਹਨਾਂ ਲੋਕਾਂ ਨੇ
ਚੰਗੇ ਕੰਮ ਕੀਤੇ, ਸਮਾਜ ਦੀ ਸੇਵਾ ਕੀਤੀ ਹੈ, ਲੋਕ ਬਹੁਤ ਲੰਬਾ ਸਮਾਂ ਉਹਨਾਂ ਨੂੰ ਯਾਦ ਕਰਦੇ ਆ। ਔਰ ਮੈਂ ਸਮਝਦਾ ਕਿ ਸਾਡਾ ਗੁਰਮੁਖ ਸਿੰਘ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ ਹੈ, ਇਲਾਕੇ ਦੀ ਸੇਵਾ ਕੀਤੀ ਹੈ, ਲੋਕਾਂ ਨੂੰ ਇੱਕ ਛਤਰੀ ਦੀ ਛਾਂ ਬਣ ਕੇ ਉਹਨਾਂ ਨੇ ਜਿਹੜੀ ਛਾਂ ਦਿੱਤੀ ਹੈ, ਉਹਨਾਂ ਦਾ ਛਾਂ ਦਾ ਜਿਹੜਾ ਆਨੰਦ ਲੋਕ ਮਾਣ ਰਹੇ ਨੇ। ਸੋ ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਪਰਮਾਤਮਾ ਅਕਾਲ ਪੁਰਖ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਦੀਪ ਵਾਲੇ ਗ੍ਰਾਮ ਦੇਵੇ, ਅਤੇ ਸਰਦਾਰ ਕੁਲਜੀਤ ਸਿੰਘ ਔਰ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਇਹਨਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਫਿਰ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰਯੋਗ ਕੇ ਪੀ ਸਾਹਿਬ ਜਿਨ੍ਹਾਂ ਨੇ ਅੰਤਰ ਦੀ ਸਰਦਾਰ ਗੁਰਮੁਖ ਸਿੰਘ ਉਹਨਾਂ ਦੀ ਸ਼ਖਸੀਅਤ ਤੋਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਜਿੰਨਾ ਵੀ ਉਹ ਇਹਨਾਂ ਨਾਲ ਜਿਹੜੇ ਜਨਮ ਕਰਵਾਇਆ। ਔਰ ਮੇਰੇ ਛੋਟੇ ਵੀ ਸਰਦਾਰ ਕੁਲਵੀਰ ਸਿੰਘ ਜੋ ਮਹਿਸੋਪੁਰ ਪਿੰਡ ਦੇ ਸਰਪੰਚ ਵੀ ਰਹਿ ਚੁੱਕੇ ਹਨ, ਉਹਨਾਂ ਦੇ ਪ੍ਰਤੀ ਵੀ ਜੋ ਉਹਨਾਂ ਦਾ ਮਾਣ ਸਤਿਕਾਰ ਸੀ ਉਹਨਾਂ ਨੇ ਸਾਰੇ ਭਾਈਚਾਰੇ ਦੇ ਵਿੱਚ ਰੱਖਿਆ। ਸੋ ਅਸੀਂ ਇਹਨਾਂ ਨੂੰ ਅੱਜ ਇੱਥੇ ਪਹੁੰਚਣ ਦੇ ਜ਼ਰੂਰੀ ਝੇਵੇਂ ਤੋਂ ਸਮਾਂ ਕੱਢਣ 'ਤੇ ਮੈਂ ਆਪਣੇ ਹੋਰ ਪਰਿਵਾਰ ਵੱਲੋਂ ਮੇਰਾ ਧੰਨਵਾਦ ਕਰਦਾ। ਸੋ ਹੁਣ ਆਪਾਂ ਸਾਰਿਆਂ ਨੇ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਇੱਕ ਬੇਨਤੀ ਰੱਖਣੀ ਆ। ਸਰਮਤ ਸਾਹਾ ਲਿਖਿਆ, ਮਿਲ ਕਰ ਪਾਓ ਤੇਲ ਦਿਓ ਸਜਣ ਸੀਸੜੀਆਂ, ਜੇ ਹੋਵੇ ਸਾਹਿਬ ਤੋਂ ਮੇਲ ਉਸ ਵਿਛੜੀ ਹੋਈ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਪਿੱਛੇ ਆਪਾਂ ਸਾਰਿਆਂ ਨੂੰ ਆਪਣਾ ਮਨਣ ਦਾ ਬਲ ਬਖਸ਼ੇ। ਤੋ ਹੁਣ ਮੈਂ ਜਿੰਨੇ ਵੀ ਇੱਥੇ ਪੁਰਾਣੀ ਚਾਹੇ ਰਿਸ਼ਤੇਦਾਰੀ ਰੂਪ ਦੇ ਵਿੱਚ ਚਾਹੇ ਉਹ ਰਾਜਨੀਤਿਕ ਪਹੁੰਚ ਹੋਣ ਦੇ ਕਰਕੇ ਸਾਥੀ ਪਹੁੰਚੇ ਹਨ, ਮੈਂ ਸਾਰਿਆਂ ਨੂੰ ਹੀ ਟੋਲ ਪਰਿਵਾਰ ਵੱਲੋਂ ਔਰ ਆਪਣੇ ਨਗਰ ਵੱਲੋਂ ਸਾਰਿਆਂ ਨੂੰ ਵੀ ਬਹੁਤ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਜਿਵੇਂ ਕਦੇ ਸਮੇਂ ਦੇ ਵਿੱਚ ਸਮਾਂ ਕੱਢ ਕੇ ਅੰਕਲ ਦਰਬਾਰ ਗੁਰਮੁਖ ਸਿੰਘ ਜੀ ਨੂੰ ਜੋ ਸਰਦਾ ਦੇ ਫੁੱਲ ਭੇਟ ਕੀਤੇ। ਔਰ ਲਾਲ ਜੀ ਨਾਲ ਬੇਨਤੀ ਕਰੂੰਗਾ ਕਿ ਲੰਗਰ ਤਿਆਰ ਆ, ਕੋਈ ਵੀ ਪੁਰਾਣੀ ਲੰਗਰ ਛੱਡ ਤੋਂ ਬਿਨਾਂ ਨਾ ਜਾਵੇ। ਇਹਨਾਂ ਹੀ ਸ਼ਬਦਾਂ ਨਾਲ ਜੇ ਕਿਸੇ ਦੇ ਸ਼ਾਨ ਦੇ ਗੁਲਾਬ ਤੋਂ ਸਰਬੱਤ ਕਰਨ ਦਾ ਖੁੱਲ੍ਹੇ ਦਾ ਚਸ਼ਮਾ ਲੈਣਾ ਚਾਹਾਂ। ਹੁਣ ਸਰਦਾਰ ਕੁਲਵੀਰ ਸਿੰਘ ਨੂੰ ਬੇਨਤੀ ਆ ਕਿ ਮਹਾਰਾਜ ਦੇ ਸਨਮੁਖ ਆ ਕੇ ਬੈਠ ਜਾਣ, ਇੱਕ ਜੋ ਰਸਮ ਪੱਲੀ ਜੀ ਆ ਉਹਦਾ ਹੋਣੀ ਆ, ਉਸ ਤੋਂ ਬਾਅਦ ਸਮਾਂ ਦੇ ਜੱਟ ਬਣਾਉਂਦੇ ਹੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਵਾਹੇ ਗੁਰੂ ਜੀ, ਸਤਨਾਮ ਵਾਹੇ ਗੁਰੂ।
ਆਪ ਹੀ ਪੈ ਚੁੱਕੇ ਆਪ